Vaheguru. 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 Hame ab gan pare ek gun nahi. अमृत छाड़ बिखे बिख खाई माया मोह परम पै पुले सुत दारा स्यों प्रीत लगाई एक उत्तम पंथ सुनयो संगत तहमलंत जम त्रास मटाई तहमलंत जम त्रास मटाई आनंद गुणी निदान गुरु गरीब निवाज गुरु गरीब निवाज गरीब निवाज गरीब निवाज हमरी गणत ना गणिया काई अपना बिरद पछाण हमरी गणत ना गणिया काई अपना बिरद पछाण जपो हमरी हमरी गणत ना गनिया काई अपना बिरद पछाण हमरी गणत ना गनिया काई अपना बिरद पछाण हाथ दे राखे कर अपने हाथ दे राखे कर अपने सदा सदा रंग मान अमरी गणत ना गणिया काई अपना बिरद पछाण अमरी गणत ना गणिया काई साचा साहेब सद मेहरबान साहेब सद मेहरबान साचा साहेब सद मेहरबान साहेब सद मेहरबान बंद पाया मेरे सतगुर पूरे होई सारब कल्याण बंद पाया मेरे
सतगुर पूरे होई सरब कल्याण हाथ दे राखे कर अपने हाथ सदा सदा रंग मान हमरी गानत ना कड़िया गाई अपना बेरग पहचान हमरी गानत ना कड़िया गाई अपना बेरग पहचान जियो पाए पिंड जिन साजेया दिता पैनन खान जियो पाए पिंड जिन साजेया दिता पैनन खान अपने दास की आप पैजरा की नानक साध कुर्बान अपने दास की आप पैजरा की नानक साध कुर्बान हाथ दे राखे कर अपने हाथ दे राखे कर अपने सदा सदा रंग मान अमरी गाने तना कनिया काई अपना बिरद पहचान बंद पाया मेरे सतगुर पूरे कोई सरब कल्याण बंद पाया मेरे सतगुर पूरे कोई सरब कल्याण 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 हमरी गानत ना काई अपना बिरद पहचान हमरी गाने तेरा कनिया काई अपना बिरद पहचान हमरी गाने तेरा कनिया काई अपना बिरद पहचान हमरी गानत ना कनिया काई अपना बिरद पहचान अपना बिरद पहचान अपना बिरद पहचान गुरु जी गुरपूरा मिलावे मेरा प्रीतम गुरपूरा गुरपूरा
मिलावे मेरा प्रीतम हम बार बार अपने गुरु को जासा हम बार बार अपने गुरु को जासा मैं प्रभ मिलन प्रेम माने आसा मैं प्रभ मिलन प्रेम माने आसा कर पूरा मिलावे मेरा प्रीतम कर पूरा मिलावे मेरा प्रीतम ओम बार बार अपने गुरु को जासा ओम बार बार अपने गुरु को जासा सेज एक एको प्रभ ठाकर गुरमुख हर राधे सुख सागर सेज एक एको प्रभ ठाकर गुरमुख हर राधे सुख सागर प्रभ मिलन प्रेम माने आसा मैं प्रभ मिलन प्रेम माने आसा गुर पूरा मिलावे मेरा प्रीतम गुर पूरा मिलावे मेरा प्रीतम अबगन पर पूरे शरीरे हों क्यों कर मिला अपने प्रीतम पूरे मैं अबगन पर पूरे शरीरे हों क्यों कर मिला अपने प्रीतम जन गुणवंती मेरा प्रीतम पाया से मैं गुण नाही हूं क्यों मिला मेरी माया जन गुणवंती मेरा प्रीतम पाया से मैं गुण नाही क्यों कर मिला मेरी माया से मैं गुण नाही हूँ क्यों मिला मेरी माया मैं प्रभ मिलन प्रेम माने आसा मैं प्रभ मिलन प्रेम माने आसा गुर पूरा मिलावे मेरा प्रीतम गुर पूरा मिलावे मेरा प्रीतम हम बार बार अपने गुरु को जासा हम बार बार अपने गुरु को जासा हम कर कर थाका ओ पाप बहुत तेरे नानक गरीब रखो हार बे तुम्हारी शरण तुम्हारी आसा तुम ही सज्जन सुहेले राखो राखन हार दयाला नानक करके गोले
ਰੱਖੋ ਰੱਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ ਰੱਖੋ ਰੱਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ ਹੋ ਕਰ ਕਰ ਥਾਕਾ ਪਾਪ ਬਹੁਤੇ ਨਾਨਕ ਗਰੀਬ ਰੱਖੋ ਹਾਰ ਮੇਰੇ ਨਾਨਕ ਗਰੀਬ ਰੱਖੋ ਹਾਰ ਮੇਰੇ ਮੈਂ ਪ੍ਰਭ ਮਿਲਨ ਪ੍ਰੇਮ ਮਨ ਆਸਾ ਮੈਂ ਪ੍ਰਭ ਮਿਲਨ ਪ੍ਰੇਮ ਮਨ ਆਸਾ ਗੁਰਪੂਰਾ ਗੁਰਪੂਰਾ ਮਿਲਾਵੇ ਮੇਰਾ ਪ੍ਰੀਤਮ ਗੁਰਪੂਰਾ ਮਿਲਾਵੇ ਮੇਰਾ ਪ੍ਰੀਤਮ ਹਾਂ ਵਾਰ ਵਾਰ ਆਪਣੇ ਗੁਰੂ ਕੋ ਜਾਸਾ ਹਾਂ ਵਾਰ ਵਾਰ ਆਪਣੇ ਗੁਰੂ ਕੋ ਜਾਸਾ ਵਾਰ ਵਾਰ ਆਪਣੇ ਗੁਰੂ ਕੋ ਜਾਸਾ ਗੁਰਪੂਰਾ ਮਿਲਾਵੇ ਮੇਰਾ ਪ੍ਰੀਤਮ ਹਾਂ ਵਾਰ ਵਾਰ ਆਪਣੇ ਗੁਰੂ ਕੋ ਜਾਸਾ ਹਾਂ ਵਾਰ ਵਾਰ ਆਪਣੇ ਗੁਰੂ ਕੋ ਜਾਸਾ ਆਪਣੇ ਗੁਰੂ ਕੋ ਜਾਸਾ ਆਪਣੇ ਗੁਰੂ ਕੋ ਜਾਸਾ ਵਾਹਿਗੁਰੂ ਜੀ ਇਤਨੀ ਕੁ ਹਾਜ਼ਰੀ ਦੱਸ ਰਹੇ ਜਿੱਥੇ ਪਾਸੋਂ ਇਤਨੀ ਕੁ ਹਾਜ਼ਰੀ ਪ੍ਰਵਾਨ ਕਰੋ ਜੀ ਸੋ ਗੁਰਮਤਿ ਸੰਗੀਤ ਅਕੈਡਮੀ ਮਾਣੂ ਕੇ ਉੱਥੋਂ ਦੇ ਵਿਦਿਆਰਥੀ ਔਰ ਗੁਰਮਤਿ ਸੰਗੀਤ ਅਕੈਡਮੀ ਭੰਮੀਪੁਰਾ ਕਲਾਂ ਉੱਥੋਂ ਦੇ ਵਿਦਿਆਰਥੀ ਪਹੁੰਚੇ ਨੇ ਉਹ ਸਾਂਝੇ ਤੌਰ 'ਤੇ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ ਸੋ ਸੰਗਤਾਂ ਨੇ ਕਬੂਲ ਕਰਨੀ ਦੱਸ ਰਿਆਂ ਪਾਸੋਂ ਹੋਈਆਂ ਬੇਅੰਤ ਭੁੱਲਾਂ ਕਿਰਪਾ ਕਰਕੇ ਮਾਫ਼ ਕਰ ਦਿਓ ਜੀ ਬਖਸ਼ਿਸ਼ ਕਰੋ ਅਸੀਸ ਬਖਸ਼ਿਸ਼ ਕਰ ਦਿਓ ਜੀ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਭਾਈ ਧੰਨ ਧੰਨ ਜਿੰਦਰ ਸਿੰਘ ਜੀ ਮਾਣੂਕੇ ਵਾਲੇ ਜਿਨ੍ਹਾਂ ਨੇ ਆਪ ਜੀ ਨੂੰ ਰੱਬੀ ਕੀਰਤਨ ਦੇ ਰਾਹੀਂ ਨਿਹਾਲ ਕੀਤਾ ਹੈ ਧੰਨਵਾਦ ਹੈ ਭਾਈ ਸਾਹਿਬ ਜੀ ਦਾ ਹੁਣ ਆਪ ਜੀ ਨੂੰ ਛੋਟੇ ਬੱਚੇ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ ਕੀਰਤਨ ਦੇ ਨਾਲ ਨਿਹਾਲ ਕਰਨਗੇ ਜਥੇਦਾਰ ਗੁਰਪ੍ਰੀਤ ਸਿੰਘ ਜੀ ਨੂੰ ਸਰੋਪੇ ਦੀ ਬਖਸ਼ਿਸ਼ ਮਹਾਂਪੁਰਖ ਬਾਬਾ ਜੰਗ ਸਿੰਘ ਜੀ ਸਰੋਪੇ ਦੀ ਬਖਸ਼ਿਸ਼ ਕਰਨਗੇ ਭਾਈ ਸਾਹਿਬ ਨੂੰ ਬੇਨਤੀ ਹੈ ਬਾਬਾ ਜੀ ਦੇ ਕੋਲੋਂ ਸਰੋਪਾ ਉਹ ਪ੍ਰਾਪਤ ਕਰੋ ਜੀ ਬੋਲੇ ਸੋ ਨਿਹਾਰ ਮਹਾਂਪੁਰਸ਼ ਬਾਬਾ ਜੰਗ ਸਿੰਘ ਜੀ ਇਸ ਸਥਾਨ 'ਤੇ ਆਏ ਨੇ ਮਹਾਂਪੁਰਸ਼ਾਂ ਨੂੰ ਬਾਬਾ ਮਹੰਤ ਸਿੰਘ ਜੀ ਬਾਬਾ ਜਰਨੈਲ ਸਿੰਘ ਜੀ ਮਹੰਤ ਭਜਨ ਸਿੰਘ ਜੀ ਵੱਲੋਂ ਜੀਓ ਆਇਆਂ ਨੂੰ ਆਓ ਛੋਟੇ ਬੱਚਿਆਂ ਦੇ ਕੋਲੋਂ ਰੱਬੀ ਬਾਣੀ ਦਾ ਇੱਕ ਸ਼ਬਦ ਸਰਵਣ ਕਰੀਏ ਉਸ ਤੋਂ ਅੱਗੇ ਅਗਲਾ ਪ੍ਰੋਗਰਾਮ ਦੱਸਿਆ ਜਾਵੇਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿਨ ਸਰੈਨ ਹਰ ਕੀਰਤਨ ਗਾਈਏ ਕੀਰਤਨ ਗਾਈਏ ਸੋ ਜਮ ਜਨ ਕੀ ਵਾਟ ਨ ਪਾਈਏ ਦਿਨ ਸਰੈਨ ਹਰ ਕੀਰਤਨ ਗਾਈਏ ਕੀਰਤਨ ਗਾਈਏ ਸੋ ਜਮ ਜਨ ਕੀ ਵਾਟ ਨ ਪਾਈਏ ਸਿਰੇਨ ਹਰ ਕੀਰਤਨ ਗਾਈਏ ਕੀਰਤਨ ਗਾਈਏ ਸੋ
जम जन की वाट न पाई है। Oh, we're not.
ਸਿਰੈਨ ਹਰ ਕੀਰਤਨ ਗਾਈਏ ਕੀਰਤਨ ਗਾਈਏ ਸੋ ਜਮ ਜਨ ਕੀ ਵਾਟ ਨ ਪਾਈਏ ਜਨ ਕੀ ਵਾਟ ਨ ਪਾਈਏ ਦਿਨ ਸਰੈਨ ਹਰ ਕੀਰਤਨ ਗਾਈਏ ਕੀਰਤਨ ਗਾਈਏ ਜਮ ਜਮ ਕੀ ਵਾਟ ਨ ਪਾਈਏ ਸੋ ਜਮ ਜਨ ਕੀ ਵਾਟ ਨ ਪਾਈਏ ਸੋ ਜਮ ਜਮ ਕੀ ਵਾਟ ਨ ਪਾਈਏ ਜਨ ਕੀ ਵਾਟ ਨ ਪਾਈਏ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਭਾਈ ਧਨਜਿੰਦਰ ਸਿੰਘ ਜੀ ਦੇ ਰਾਗੀ ਜਥੇ ਤੋਂ ਬਾਅਦ ਛੋਟੇ ਬੱਚਿਆਂ ਨੇ ਆਪ ਜੀ ਨੂੰ ਰੱਬੀ ਬਾਣੀ ਦੇ ਕੀਰਤਨ ਨਾਲ ਹੀ ਨਿਹਾਲ ਕੀਤਾ ਹੈ ਧੰਨਵਾਦ ਹੈ ਭਾਈ ਸਾਹਿਬ ਹੋਣਾ ਦਾ ਜਿਨ੍ਹਾਂ ਨੇ ਇਹਨਾਂ ਨੂੰ ਛੋਟੀ ਉਮਰ ਦੇ ਅੰਦਰ ਹੀ ਰੱਬੀ ਗੁਰਬਾਣੀ ਦੀ ਵਿੱਦਿਆ ਦੇ ਕੇ ਸਤਿਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਨਾਲ ਜੋੜਨਾ ਕੀਤਾ ਹੈ ਬਹੁਤ ਬਹੁਤ ਧੰਨਵਾਦ ਹੈ ਹੁਣ ਮਹੰਤ ਬਾਬਾ ਭਜਨ ਸਿੰਘ ਜੀ ਮਹੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਸੰਤ ਬਾਬਾ ਜੰਗ ਸਿੰਘ ਜੀ ਜੋ ਇੱਥੇ ਸਥਾਨ 'ਤੇ ਆਏ ਨੇ ਉਹਨਾਂ ਨੂੰ ਜੀਓ ਆਇਆ ਮਹਾਂਪੁਰਸ਼ਾਂ ਵੱਲੋਂ ਮਹਾਂਪੁਰਸ਼ਾਂ ਨੂੰ ਸਰੋਪੇ ਦੀ ਬਖਸ਼ਿਸ਼ ਕਰਕੇ ਇਸ ਸਥਾਨ ਵੱਲੋਂ ਜੀਓ ਆਖਿਆ ਜਾਵੇਗਾ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਵੀ ਬਾਬਾ ਹਰਭਜਨ ਸਿੰਘ ਜੀ ਭਾ ਮਹੰਤ ਭਜਨ ਸਿੰਘ ਜੀ ਮਹੰਤ ਬਾਬਾ ਜਰਨੈਲ ਸਿੰਘ ਜੀ ਦੇ ਕੋਲੋਂ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਾਪਤ ਕਰੋ ਜੀ ਬੋਲੇ ਸੋ ਨਿਹਾਲ ਨਾਲ ਹੀ ਬੇਨਤੀ ਹੈ ਜੋ ਆਪਾਂ ਅੱਜ ਸੰਤ ਸਮਾਗਮ ਦੀਵਾਨ ਚੱਲ ਰਹੇ ਨੇ ਜਿਹੜੇ ਵੀ ਇਸ ਨਗਰ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀਰ ਭੈਣਾਂ ਵੱਸਦੇ ਨੇ ਉਹਨਾਂ ਨੂੰ ਬੇਨਤੀ ਹੈ ਵੀ ਆਪ ਜੀ ਜੇ ਸਿੱਧਾ ਪ੍ਰਸਾਰਣ ਵੇਖਣਾ ਚਾਹੁੰਦੇ ਹੋ www.malwatv.com ਦੇ ਉੱਤੇ ਸਿੱਧਾ ਪ੍ਰਸਾਰਣ ਵੇਖ ਸਕਦੇ ਹੋ ਜੋ ਲਾਈਵ ਇਹ ਭਾਈ ਸਾਹਿਬ ਹੋਣੀ ਇਸ ਅੱਜ ਦੇ ਪ੍ਰੋਗਰਾਮ ਨੂੰ ਕਵਰ ਕਰ ਰਹੇ ਨੇ ਅਤੇ ਹੁਣ ਕੁਝ ਸਮਾਂ ਅੰਦਾਸ ਹਾਜ਼ਰੀ ਭਰੇਗਾ ਜੋ ਅੱਜ ਦੇ ਸਮਾਗਮ ਦੇ ਸੰਬੰਧ ਦੇ ਵਿੱਚ ਬਾਬਾ ਸਾਹਿਬ ਸਿੰਘ ਜੀ ਬੇਦੀ ਦੇ ਪਾਵਨ ਪਵਿੱਤਰ ਸਤਪ ਸਥਾਨਾਂ 'ਤੇ ਆਪ ਜੀ ਬੜੇ ਪਿਆਰ ਦੇ ਨਾਲ ਵਿਚਰ ਰਹੇ ਹੋ ਪਰ ਮੈਂ ਨਾਲ ਦੀ ਨਾਲ ਬੇਨਤੀ ਕਰਾਂ ਇਹ ਬੇਨਤੀ ਆਪ ਜੀ ਬੜੇ ਪਿਆਰ ਨਾਲ ਸਰਵਣ ਕਰਿਓ ਆਪ ਜੀ ਸੱਜ ਬੈਠੇ ਅਤੇ ਬੜੇ ਸੋਹਣੇ ਹੋ ਪਰ ਪੰਡਾਲ ਤੋਂ ਬਾਹਰ ਜਿੰਨੀਆਂ ਮਾਤਾਵਾਂ ਬੈਠੀਆਂ ਨੇ ਉਹ ਮਾਤਾਵਾਂ ਆਪੋ ਆਪਣੇ ਗਰੁੱਪਾਂ ਦੇ ਵਿੱਚ ਬੈਠੀਆਂ ਨੇ ਜਿੱਦਾਂ ਆਪਣੇ ਪਰਿਵਾਰ ਦੇ ਵਿੱਚੋਂ ਆਉਂਦੇ ਹਾਂ ਨਾ ਆਪਾਂ ਵੀ ਪੰਜ ਛੇ ਫੈਮਿਲੀ ਦੇ ਮੈਂਬਰ ਟੀਮ ਹੁੰਦੀ ਹੈ ਜਿੱਥੇ ਉਹਨੇ ਕੁ ਬੈਠ ਗਏ ਉੱਥੇ ਕੁ ਉਹਨੇ ਆਪਣੇ ਪਰਿਵਾਰ ਦੀਆਂ ਗੱਲਾਂ ਦੀ ਚਰਚਾ ਮੈਂ ਬੇਨਤੀ ਕਰਾਂ ਇੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਆਪਾਂ ਰੱਬੀ ਬਾਣੀ ਦਾ ਲਾਹਾ ਲੈਣ ਵਾਸਤੇ ਆਏ ਹਾਂ ਅਤੇ ਬੜੇ ਇਕਾਗਰਤਾ ਦੇ ਨਾਲ ਇਹ ਦੀਵਾਨ ਹਾਲ ਹੈ ਦੀਵਾਨ ਹਾਲ ਦੇ ਵਾਂਗ ਹੀ ਇੱਥੇ ਬੈਠਿਆ ਜਾਵੇ ਨਾ ਕਿ ਨਿੱਕੇ ਨਿੱਕੇ ਗਰੁੱਪ ਬਣਾ ਕੇ ਭਾਵ ਥੋੜ੍ਹੇ ਥੋੜ੍ਹੇ ਮਾਈਆਂ ਬੈਠ ਕੇ ਗੱਲਾਂ ਬਾਤਾਂ ਕਰਕੇ ਸਭ ਨੂੰ ਬੇਨਤੀ ਹੈ ਇਹ ਦੀਵਾਨ ਹਾਲ ਦੇ ਅੰਦਰ ਦੀਵਾਨ ਹਾਲ ਵਾਂਗੋਂ ਹੀ ਬੈਠਿਆ ਜਾਵੇ ਇੱਥੇ ਗੁਰਬਾਣੀ ਦਾ ਕੀਰਤਨ ਹੋ ਰਿਹਾ ਹੈ ਕਥਾ ਹੋ ਰਹੀਆਂ ਨੇ ਰੱਬੀ ਵਿਚਾਰਾਂ ਹੋ ਰਹੀਆਂ ਨੇ ਆਪ ਜੀ ਅੱਜ ਸੰਤ ਸਮਾਗਮ ਦੇ ਵਿੱਚ ਜੁੜੇ ਹੋ ਅਤੇ ਸੰਤ ਦੀ ਉਪਮਾ ਕਰਦਿਆਂ ਕਰਦਿਆਂ ਜਦੋਂ ਰੱਬੀ ਬਾਣੀ ਨੂੰ ਪੜ੍ਹੀਏ ਅਤੇ ਰੱਬੀ ਬਾਣੀ ਦੇ ਅੰਦਰ ਬੜੀ ਉਸਤ ਕੀਤੀ ਹੈ ਕਿਉਂ ਜਪਣ ਵਾਲਿਆਂ ਨੂੰ ਸਦਾ ਹੀ ਗੁਰਬਾਣੀ ਨੇ ਉੱਤਮ ਦਰਜਾ ਦਿੱਤਾ ਹੈ ਇੱਥੋਂ ਤੱਕ ਭਗਤ ਰਵਿਦਾਸ ਜੀ ਨੇ ਕਹਿਣਾ ਕੀਤਾ ਭਗਤ ਜੀ ਕਹਿੰਦੇ ਸੰਤ ਤੁਝੀ ਤਨ ਸੰਗਤ ਪ੍ਰਾਣ ਵੀ ਹੈ ਵਾਹਿਗੁਰੂ ਜੀ ਜਿਹੜਾ ਤੇਰਾ ਤਨ ਹੈ ਉਹ ਸੰਤ ਹੈ ਪਰ ਇਹ ਮੰਨੇਗਾ ਕੌਣ ਭਾਵੇਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਥਾ ਦੇ ਅੰਦਰ ਹੀਰੇ ਦੀ ਅਤੇ ਕੱਚ ਦੀ ਪਰਖ ਕਰਨੀ ਬੜੀ ਔਖੀ ਹੈ
हीरे थोड़े ने कच बहुता है जड़िया महंगिया चीजा होंदिया ने हीरे जवाहरात होंगे ने अनमोल मोती होंगे ने वह बड़े कीमती थावां ते रखे होंगे ने ते जड़े कच होंगे ने लोहा होंदा है आम चीजा ने इन्हां दियां बार फुटपाथा दे सेलां लाइया जांदियां ने जड़े बंदगी वालिया रूहां ने रबी नाम नूं जपदे ने वह गुप्त हो के रहिंदे ने भावो किसे नूं दसदे नहीं भी मैं रब दे नाल जुड़िया होया हाँ जदों भगतों के बाणी के अंदरों शब्द पढ़ीए तो बाबा फरीद जी ने बड़े सुंदर शब्द उचारण किए कहते सबर अंदर साबरी तन एवे जलेन होण नजीक खुदाए दे भेद ना किसे देन जेडे रब दे लागे पहुँचे ने किसे नूं भेद नहीं देंदे ते जेडे नहीं पहुँचे वह रौला पाउंदे फिरदे ने साडे बाबा जी ब्रह्म ग्यानी साडे महापुरख 108 साडे महापुरख ने मैं ज्ञानी गुरबचन सिंह जी के जीवन के विचों एक घटना आप जी नाल सांझी करां महान विद्वान ज्ञानी जी एडे उच्च चोटी के महापुरश सन दमदमी टकसाल के उन्होंने इस नगर के अंदर वचन किया भी साढ़े जन्म स्थान पर किसी ने साड़ी याद नहीं बनाउणी इहनू कहिंदे ने जिहड़े रब दे नाल रत्ते हुए ने जिहड़े उहदे नाल जुड़े हुए ने नहीं तो जिथे कोई आम कच भाव आम मनुख किते बह जावे वह कहिंदा मेरिया इत्थे बिल्डिंगां बनाईआं जाण मेरे इत्थे नां दे बोर्ड लाए जाण इत्थे बैनर लग जाण पर उही गल घटना जिदा गुरु तेग बहादुर महाराज जी सच्चे पातशाह बाबा बकाला जी दे भोरे दे अंदर अंदर बैठे ने ते 22 मंजियां बढ़ा के बार धीर मलिए राम राइए बाहर बैठे सन वह कच दे टुकड़े सन केवल क्योंकि उन्हां दे पल्ले कुछ नहीं सी जिहड़ा रब्बी कलाम दे नाल रब्बी आवात दे नाल रंगी हुई रूह गुरु तेग बहादुर महाराज जी भोरे दे अंदर बैठे सन तप करते सन जो समा आया तो रब्बी जिहड़ी गुरु नानक की जोत सी उन्हां दे विच टिकी जिन्हां ने आबादत की जिन्हां ने बंदगी की जिन्हां ने रब नूं रिझाया 26 साल 9 महीने 11 दिन गुरु तेग बहादुर महाराज जी ने रब्बी तप किया तो तप की बाबत मैं कल की कथा दे विच आप जी दे नाल सांझ पाई सी कलगीधर पिता ने बाबा जरनैल सिंह जी ने आप चंडी दी वार दी भाव गुरु ग्रंथ साहिब जी की कथा दसम की कथा होर बाणियां की कथा की मैं कई बार ये धारणा देना हुन्ना जेडे अज दे लोग उठ के दसम दे उत्ते उंगल करदे ने चंडी चरित्र ते उंगल करदे ने चंडी दी वार ते उंगल करदे ने मैं अगे भी बेनती करदा हुन्ना जेडे कहिंदे ने चंडी दी वार गुरु गोबिंद सिंह दी बाणी नहीं मैं एक बेनती करदा हुन्ना वर्ल्ड दे अंदर लखां की जिन्ने सिख वसदे ने हर सिख दे घर दे अंदर हर रोज़ चंडी दी वार दी पहली पौड़ी पढ़ी जांदी है हुण तुसीं कहोगे ओह किद्दां पहली पौड़ी प्रथम भगौती सिमर कै गुरु नानक लई ध्याए तों लैके तेग बहादुर सिमरिया घर नौ निध आवै धाए सब थाई होए सहाए ये दसम ग्रंथ की बाणी की चंडी की वार की पहली पौड़ी है तो चंडी की वार हर घर सिख दे पढ़ी जाती है तो बाबा जरनैल सिंह जी ने आप चंडी की वार की कथा की कथा करद्या करद्या बाबे बकाले जिहड़ा तप किया गुरु तेग बहादुर महाराज जी ने उस दे बाबत मेरे पातशाह ने कहना किया कहिंदे तात मात मुर अलख आराधा बहु युग सो सब साधना साधा तिन जो करी अलख की सेवा ताते भए प्रसन्न गुरदेवा यदी कथा बाबा जरनैल सिंह जी भिंडरांवाले ने आप की अज दे समय के अंदर ऐसे मनुख पैदा हो गए ने क्यों क्यों ये गल्लां करनियां पैंदियां ने जे असी तुहानू सुचेत नहीं करांगे गुरु कीआं संगतां राहीं ये गल नहीं जाएगी तो तुहाडे नूं तां जिधर नूं मर्जी ये लोग ला लैणगे क्यों आर एस एस चाहुंदी है भी 2020 दे अंदर जिहड़ा सिख कौम है ये दुनिया के उत्ते नामो निशाने का मिट जाए आर एस एस चाहुंदी है उन्होंने कहा है भी असी ज़्यादा नहीं तो 2035 तक 40 तक सिखां नूं दुनिया के उत्तों मिटा देवांगे उहदा कारण कि साडे भेख के अंदर साडे वर्गे चोले साडे वर्गियां पगां साडे वर्गियां कृपानां साडे वर्गा प्रचार पैसा उन्हां को लैंदे ने ते प्रचार सिखी दे विच करदे ने सदियां बीत गईयां मुदतां बीत गईयां गुरु तेग बहादुर महाराज जी दे तप स्थान बाबे बकाले ते किसे बंदे ने उंगल नहीं चुकी अज तक ते अज दे 2 साल पढ़ के किताबां मशीनरियां दे विच पढ़ के किताबां दे अज जिहनूं मैं नां नहीं लवांगा तुसीं सारे समझ जाओगे गुरु तेग बहादुर महाराज जी दे उत्ते उंगल चुक दित्ती कहिंदे
बाबे बकाले की धरती से गुरु तेग बहादुर ने तप किया ही नहीं। देखो क्यों, इतों पता लगता इन्हों वी माया इन्हों अगे सुटी जाती है, व्डे गफे सुटे जाते हैं भी बाणा ताड़ा सिखा वाला है, तुसी सिखी भेख दे अंदरों सिखा नु किदां मिटाउणा। दूजी गल, गुरु नानक साहब वास्ते इन्हों लोगों ने कालजी पढ़ने वाले लोगों ने शब्द वरत्या, मैं रात भी साझा किया, कहिंदे गुरु नानक साहब महाराज हुण तुसीं लोक अजकल दे युग दे अंदर इंटरनेट नू यूज करदे हो, मीडिया दे राही सारा कुछ सुणदे हो, जो मीडिया दे उत्ते आवेगा इंटरनेट दे उत्ते बुकां पुस्तकां सब पईआं ने, तुसीं वेखोगे जो वेखोगे उहनू मन्नोगे। अज दे समय दे अंदर इन्हां ने की कीती है करतूत, कहिंदे गुरु नानक साहब महाराज जी आपां बजुर्ग बैठे ने मतावां बैठियां अज तक यही पढ़दे आए हां ਵੀ ਗੁਰੂ ਨਾਨਕ ਸਾਹਿਬ ਨੇ ਵੇਈ ਦੇ ਅੰਦਰ ਚੁੱਭੀ ਮਾਰੀ। ਤਿੰਨ ਦਿਨ ਬਾਅਦ ਗੁਰੂ ਨਾਨਕ ਸਾਹਿਬ ਜੀ ਵੇਈ ਤੋਂ ਬਾਹਰ ਆਏ ਅਤੇ ਆ ਕੇ ਉਹਨਾਂ ਨੇ ਰੱਬੀ ਉਪਦੇਸ਼ ਦਿੱਤਾ, ਮੂਲ ਮੰਤਰ ਦਾ ਜਾਪ ਗੁਰੂ ਕੇ ਸਿੱਖਾਂ ਨੂੰ ਸੰਗਤਾਂ ਨੂੰ ਸੁਣਾਇਆ। ਪਰ ਆ 2 ਸਾਲ ਦੇ ਵਿੱਚ ਮੂਰਖ ਪੜ੍ਹੇ ਕਾਲਜਾਂ ਦੇ ਵਿੱਚ ਕੀ ਕਹਿੰਦੇ ਨੇ, ਇੱਕ ਮਹਿੰਦਰ ਸਿੰਘ ਜੋਸ਼ ਹੈ ਸਿੱਖ ਕੌਮ ਦਾ ਦੁਸ਼ਟ ਦਿਲਗੀਰ ਜਿਹਨੂੰ ਕਹਿੰਦੇ ਨੇ, ਕਹਿੰਦਾ ਗੁਰੂ ਨਾਨਕ ਸਾਹਿਬ ਵੇਈ ਤੋਂ ਪਾਰ ਚਲੇ ਗਏ, 3 ਦਿਨ ਜਾ ਕੇ ਕਿਸੇ ਲੁਕਵੀਂ ਥਾਂ 'ਤੇ ਬੈਠੇ ਰਹੇ ਅਤੇ 3ਜੇ ਦਿਨ ਆ ਕੇ ਗੁਰੂ ਨਾਨਕ ਸਾਹਿਬ ਨੇ ਸਿੱਖਾਂ ਨੂੰ ਉਪਦੇਸ਼ ਦੇ ਦਿੱਤਾ। 3 ਦਿਨ ਵਿਉਂਤ ਬਣਾਉਂਦੇ ਰਹੇ ਵੀ ਉੱਥੇ ਬਹਿ ਕੇ ਸਿੱਖਾਂ ਨੂੰ ਕੀ ਕਹਿਣਾ, ਕਿ ਐਸੇ ਲੋਕ ਜਿਹੜੇ ਨੇ ਰਾਮ ਰਾਈਆਂ ਨਾਲੋਂ, ਪਿਰਥੀ ਚੰਦੀਆਂ ਨਾਲੋਂ, ਮਸੰਦਾਂ ਨਾਲੋਂ, ਧੀਰ ਮੱਲੀਆਂ ਦੇ ਕੌਮ ਨਾਲੋਂ, ਕਿ ਇਹ ਉਹਨਾਂ ਨਾਲੋਂ ਘੱਟ ਪਾਪੀ ਨੇ? ਉਦੋਂ ਹਰਿਮੰਦਰ ਦੀ ਬੇਅਦਬੀ ਕੀਤੀ, ਅਬਦਾਲੀ ਵਰਗੇ ਆਏ, ਜਹਾਨ ਖਾਂ ਵਰਗੇ ਆਏ, ਜਮਾਲ ਸ਼ਾਹ ਵਰਗੇ ਆਏ, ਉਹਨਾਂ ਨੇ ਹਰਿਮੰਦਰ ਦੇ ਸਰੋਵਰ ਨੂੰ ਪੂਰਿਆ, ਸਰੋਵਰ ਨੂੰ ਢਾਇਆ, ਹਰਿਮੰਦਰ ਨੂੰ ਢਾਇਆ ਵੀ ਸਿੱਖ ਮਰ ਜਾਣ, ਸਿੱਖਾਂ ਦੀ ਹੋਂਦ ਖਤਮ ਹੋ ਜਾਵੇ, ਸਿੱਖਾਂ ਦਾ ਦੁਨੀਆ ਤੋਂ ਨਾਮੋ ਨਿਸ਼ਾਨ ਮਿਟ ਜਾਵੇ, ਥਰਨ ਫਰਨ ਹੋ ਜਾਣ ਸਿੱਖ। ਪਰ ਉਦੋਂ ਇਹ ਲੋਕ ਮੁਸਲਮਾਨਾਂ ਦੇ ਘਰ ਜੰਮੇ ਸੀ, ਗੁਰੂ ਦੀ ਨਿੰਦਾ ਕਰਦੇ ਸੀ, ਅੱਜ ਇਹ ਸਿੱਖਾਂ ਦੇ ਘਰ ਆ ਕੇ ਗੁਰੂ ਦੀ ਨਿੰਦਾ ਕਰੀ ਜਾਂਦੇ ਨੇ। ਫਰਕ ਇੰਨਾ ਕੀ ਹੈ, ਉਦੋਂ ਇਹ ਮਲੇਸ਼ੀਆ ਦੇ ਘਰ ਦੇ ਵਿੱਚ ਪੈਦਾ ਹੋਏ ਸੀ, ਅੱਜ ਸਿੱਖਾਂ ਦੇ ਘਰਾਂ 'ਚ ਜੰਮੇ ਨੇ, ਪੱਗਾਂ ਸਾਡੇ ਵਰਗੀਆਂ, ਅਸੀਂ ਜਦੋਂ ਆਉਂਦੇ ਨੇ ਹੱਥ ਜੋੜ ਦਿੰਦੇ ਹਾਂ, ਬੜੇ ਮਹਾਂਪੁਰਸ਼ ਨੇ, ਬੜਾ ਵਿਦਵਾਨ ਹੈ। ਜਿਹੜਾ ਮਨੁੱਖ ਧਰਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਉੱਤੇ ਇਤਿਹਾਸ ਦੇ ਵਿੱਚ ਮਾਮੂਲੀ ਅੰਤਰ ਹੋ ਸਕਦਾ ਹੈ, ਇਤਿਹਾਸ ਦੇ ਅੰਦਰ ਮਾਮੂਲੀ ਕੋਈ ਊਣਤਾ ਹੀ ਹੋ ਸਕਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਜੋ ਲਿਖ ਦਿੱਤੀ 1 ਓਂਕਾਰ ਤੋਂ ਲੈ ਕੇ 18, 10, 20 ਤੱਕ, ਦੁਨੀਆ 'ਤੇ ਕੋਈ ਵਿਦਵਾਨ ਨਹੀਂ, ਕੋਈ ਮਨੁੱਖ ਨਹੀਂ, ਕੋਈ ਐਸੀ ਹਸਤੀ ਨਹੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸਿਹਾਰੀ ਬਿਹਾਰੀ ਕੰਨੇ ਬਿੰਦੀ ਨੂੰ ਇੱਧਰ ਉੱਧਰ ਕਰ ਸਕੇ। ਇਹ ਲੋਕ ਕਰ ਰਹੇ ਨੇ। ਇਹ ਅੱਜ ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ ਨਾ, ਤੁਸੀਂ ਸੁਣਿਆ ਹੋਵੇਗਾ ਪੁਰਾਣੇ ਬਜ਼ੁਰਗਾਂ ਨੇ, ਤੇਜਾ ਸਿੰਘ ਭਸੌੜੀਆ ਬੁੱਢਾ ਸੀ, ਉਹਨੇ ਉਦੋਂ ਕਿਹਾ ਭੱਟਾਂ ਦੀ ਬਾਣੀ ਅਤੇ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚੋਂ ਬਾਹਰ ਕੱਢ ਦਿਉ, ਇਹ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ 'ਤੇ ਪੂਰੀ ਨਹੀਂ ਉਤਰਦੀ। ਅਤੇ ਉਦੋਂ ਸਿੱਖਾਂ ਦੇ ਅੰਦਰ ਯੁਰਤ ਸੀ, ਸਿੱਖਾਂ ਨੇ ਪੰਥ 'ਚੋਂ ਛੇਕ ਦਿੱਤਾ, ਸਾਰੀ ਉਮਰ ਪੰਥ 'ਚ ਨਹੀਂ ਆਉਣ ਦਿੱਤਾ। ਪਰ ਸਭ ਨੂੰ ਵੱਡੀ ਦੁਖਾਂਤ ਦੀ ਅੱਜ ਗੱਲ ਕੀ ਹੈ, ਸਾਡੇ ਸਿੱਖਾਂ ਦੇ ਅੰਦਰ ਇੰਨੀ ਫੁੱਟ ਹੈ, ਸਾਡੇ ਸਿੱਖਾਂ ਦੇ ਅੰਦਰ ਇੰਨੇ ਦੁਬਦਾ ਪੈ ਗਈਆਂ ਨੇ। ਸਭ ਤੋਂ ਪਹਿਲਾਂ ਸਾਡੇ ਤਖਤਾਂ ਦੇ ਜਿਹੜੇ ਜਥੇਦਾਰ ਨੇ ਉਹਨਾਂ ਦਾ ਕੋਈ ਸਟੈਂਡ ਨਹੀਂ। ਸਾਡੇ ਅੱਜ ਕੱਲ੍ਹ ਤਖਤਾਂ ਦੇ ਜਿਹੜੇ ਜਥੇਦਾਰ ਨੇ ਉਹਨਾਂ ਦਾ ਕੋਈ ਸਟੈਂਡ ਨਹੀਂ। ਜੇ ਤਖਤਾਂ ਦੇ ਜਥੇਦਾਰ ਦਾ ਕੋਈ ਸਟੈਂਡ ਹੋਵੇ, ਕਾਲ ਤਖਤ ਕੀ ਸੀ, ਇਹ ਮੈਨੂੰ ਖੁੱਲ੍ਹੀਆਂ ਵਿਚਾਰਾਂ 'ਚ ਤਾਂ ਕਰਨੀਆਂ ਪੈਂਦੀਆਂ ਨੇ, ਕਿਉਂ ਅੱਜ ਦਾ ਦੁਖਾਂਤ ਹੈ। ਤੁਸੀਂ ਕਹੋਗੇ ਵਾਰ ਵਾਰ ਉਹੀ ਗੱਲ ਆ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੀ ਨਿੰਦਿਆ ਬਾਰੇ ਕਰਦੇ ਨੇ ਜਿਹੜੇ ਨਿੰਦਿਆ ਕਰਦੇ ਨੇ। ਤਖਤਾਂ ਦੇ ਜਥੇਦਾਰ ਸੀ ਬਾਬਾ ਅਕਾਲੀ ਸਿੰਘ ਫੂਲਾ, ਤਖਤਾਂ ਦੇ ਜਥੇਦਾਰ ਸੀ ਬਾਬਾ ਸਾਧੂ ਸਿੰਘ ਵਰਗੇ, ਤਖਤਾਂ ਦੇ ਜਥੇਦਾਰ ਸੀ ਜਿਨ੍ਹਾਂ ਨੇ ਰਣਜੀਤ ਸਿੰਘ ਨੂੰ ਬੇਰੀ ਦੇ ਰੁੱਖ ਨਾਲ ਬੰਨ ਕੇ ਕਹਿ ਦਿੱਤਾ ਇਹਨੂੰ ਕੋਡੜੇ ਲਾਓ, ਇਹਨੇ ਕੰਜਰੀ ਦਾ ਨਾਚ ਵੇਖਿਆ। ਅਤੇ ਅੱਜ ਦੇ ਤਖਤਾਂ ਦੇ ਜਥੇਦਾਰ ਕੀ ਨੇ, ਇਹ ਆਪ ਨਾਚ ਵੇਖਦੇ ਫਿਰਦੇ ਨੇ, ਇਹਨਾਂ ਦੀ ਐਸੀ ਜ਼ਮੀਰ ਮਰ ਚੁੱਕੀ ਹੈ। ਜੇ ਕਾਲ ਤਖਤ ਮਹਾਨ ਹੈ ਅਤੇ ਕਾਲ ਤਖਤ ਬੈਠਾ ਜਾ ਜਥੇਦਾਰ ਜਿਹੜਾ ਹੈ ਉਹ ਟਕੇ ਦਾ ਬੰਦਾ ਭਾ ਦਿੰਦੇ ਨੇ, ਕਿਉਂ ਸਾਡੀਆਂ ਸਰਕਾਰਾਂ ਭਾਉਂਦੀਆਂ ਨੇ, ਉਹਦਾ ਕੋਈ ਹੁਕਮ ਨਹੀਂ ਮੰਨਦਾ। ਕਾਲ ਤਖਤ ਦੇ ਜਥੇਦਾਰ ਦਾ ਹੁਕਮ ਹੋਵੇ, ਵਰਲਡ ਲੈਵਲ 'ਤੇ ਦੁਨੀਆ ਕਾਲ ਤਖਤ ਦੇ ਅੱਗੇ ਝੁਕਦੀ ਹੈ। ਪਰ ਜਦੋਂ ਅੱਜ ਕਾਲ ਤਖਤ ਦਾ ਜਥੇਦਾਰ ਹੁਕਮ ਕਰਦਾ ਹੈ ਨਾ, ਤਾਂ ਲੋਕ ਅੱਗੋਂ ਪਤਾ ਨਹੀਂ ਕੀ ਕਹਿੰਦੇ, ਅਸੀਂ ਨਹੀਂ ਤੈਨੂੰ ਮੰਨਦੇ, ਤੈਨੂੰ ਕਿਹਨੇ ਜਥੇਦਾਰ ਬਣਾਇਆ। ਇਹਦਾ ਕਾਰਨ ਕੀ ਹੈ, ਉਹਨਾਂ ਦੇ ਵਿੱਚ ਆਪ ਕਮੀਆਂ ਨੇ। ਮੈਂ ਬੇਨਤੀਆਂ ਕਰ ਰਿਹਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਤਪ ਸਥਾਨ ਉੱਥੇ ਰਹੇਗਾ, ਉਹਦੀ ਮਹਾਨਤਾ ਦਿਨੋਂ ਦਿਨ ਵੱਧਦੀ ਜਾਵੇਗੀ। ਜਿਹੜੇ ਚੰਦ ਲੋਕ ਕਿਤਾਬਾਂ ਪੜ੍ਹ ਕੇ, 4 ਅੱਖਰ ਪੜ੍ਹ ਕੇ,
गुरु देवते किंतु परंतु करते ने एक दिन इस धरती दे उत्तों इन्हां दा नामो निशान मिट जाएगा। तख्तां दी महानता उन्हां महापुरशां ने बरकरार रखी। मैं बेनती करदा ना अज इन्हां नूं दसम दी बाणी चुभदी है, अज भाई गुरदास दीआं वारां चुभदीआं ने, अज भाई नंद लाल दे कवित इन्हां नूं गज़लां चुभदीआं ने। जदों बाबा जरनैल सिंह डंडे वाला बापू जींदा सी, ये बुढ़े सारे उदों भी जींदे सी, उदों इन्हां दी क्यों नहीं सीमत पैंदी उठ के कोई गल करन? पता सी बापू हर वेले अपने गात्रे दे नाल पिस्टल रखदा, जिहड़ा बाणी दे खिलाफ बोलिया उहदी हिक दे च गोलियां तार देगा। अज साडे आप कमी है, क्योंकि हर मनुख चाहुंदा मेरा डेरा चलता रहे, मेरा स्थान चलता रहे, मैं की लैणा गुरु ग्रंथ साहिब नाल जो मर्जी हुंदा रहे। ये कमियां साडे संसार दे सिखां दे विच ने, उन्हां दे विच कमियां ने, ये लोग उदों भी जींदे सी। अज एक मनुख है, उहदी बाबत मैं एक सलोक पढ़ांगा। वह मनुख कहिंदा जिन्ना चिर मैं धरती ते जींदा रहांगा, जे गुरु के सिख भाव जिन्ने दुनिया दे विच सिख रहिंदे ने, जे दसम ग्रंथ नूं लोग जिन्ना चिर ग्रंथ मनणों नहीं हटदे, मैं काला चोला अपने गलों नहीं लावांगा। उहनूं तुसीं चंगी तरह जाणदे हो। मैं एक बेनती करदा ना, जदों बंदा मरदा है ना, उत्ते चिट्टा खफ्फण पाया जांदा है, ते ये जिदन मेरे ख्याल नाल मरेगा ये ते उदन भी काला ही पाउणगे, क्यों जींदे ने काला पाया ते मरे बाद भी काला ही पाउणा पवेगा। वह मनुख है जिस मनुख ने दसम ग्रंथ की बाणी 40 साल गाई, 40 साल दसम की बाणी गा के पैसा इकट्ठा किया। उहनूं कहिंदे ने, लोग कहिंदे ने दर्शन प्रोफेसर सिंह, मैं उहनूं दर्शन रोगी कहिंदा हुंदा। ये रोगी लोग ने, इन्हां दा दिमाग रोगी हो गया जिहड़ा गुरु ग्रंथ साहिब दे किंतु करदे ने। उह कहिंदा जिन्ना चिर मैं जींदा रहांगा, जिन्ना चिर लोग दसम ग्रंथ नूं मन्नणों नहीं हटणगे, मैं काला चोला नहीं लावांगा। ते बाबा कबीर जी ने इन्हां लोकां वास्ते गुरबाणी दे अंदर बड़े सुंदर शब्द कहे ने। कबीर साहब कहिंदे, कबीर बड़े सुंदर कहे ने, कहिंदे काला भांडा जिहड़ा हुंदा ना, कितें काला बर्तन पिया होए, बासन कारो परसी है तौ तन लागै दाग। कहिंदे काला बर्तन पिया है ना, उहदे लागों बच बच लंघना पैंदा है। क्यों परां हो के क्यों? जे काला बर्तन कदे चिट्टे कपड़े नूं लग जाए, किसी मनुख दे किसी कपड़े नूं लग जाए, वह काला दाग पा दिंदा है। तो मैं कहना ना गुरु ग्रंथ साहिब सच्चे पातशाह, काला बर्तन किसी मनुख दे कपड़िया नूं लग जाए, कालख लग जाए, दाग पै जाता है, तो ये तो काला चोला आप पाई जाता है। सानू तो तुसी आप सचेत करता भी ऐसे मनुख दे कोलों, रोगी दे कोलों दूर रहो, होर सानू इस तो वड्डा गुरु ग्रंथ साहिब की उपदेश देणगे। कबीर साहब कहिंदे, कबीर बासन कारो परसिया तौ तन लागै दाग। जिहड़े सागत लोग ने उन्हां तो दूर रहना, सुचेत रहना। मैं सब तो वड्डी दुनिया की मिसाल, सब तो वड्डी दुनिया की उदाहरण है, जिहड़े नहीं लोग मनदे ना मनन, बाबा जरनैल सिंह 20वीं सदी के महान योधे, जिन्हां ने दसम की बाणी नूं गाया, दसम की बाणी नूं पढ़िया। जिस हाल के अंदर आपां बैठे हाँ, इहदा नींह पत्थर बाबा जरनैल सिंह खालसा ने रखिया, 20वीं सदी के महान योधे ने, जिन्हां दी बाबत किसी विद्वान ने बड़े सोहने शब्द कहे ने। कहिंदे बाबा तेनू कोई खुदा नहीं कहिंदा, तेनू कोई रब नहीं कहिंदा, तेनू कोई अल्लाह नहीं कहिंदा, पर उहने जिहड़ा शेर लिखिया कुरबानी वल वेख के, बंदगी वल वेख के, जिहड़े उहने शब्द लिखे, कहिंदा खुदा तुमको नहीं कहते मगर शाने खुदा तुम हो। ऐ बाबा खुदा तेनू नहीं लोग कहिंदे, पर तेरी जिहड़ी शान है वह खुदा वर्गी है। क्यों? जिन्हां ने जपया गुरु ग्रंथ साहिब की बाणी कहिंदी, जिन हर जपया से हर होए, हर मिलिया केल कलाली। कल भी विचार कीती सी, जिन्हां ने रब नूं जपया, जिन्हां ने चौंकड़े मारे वह रब वर्गे हो गए, तो जिन्हां ने कदी नाम ही नहीं जपया। जिहड़े लोग निंदा करदे ना, एक गल गौर नाल सुणियो, इन्हां नूं कदी पुछो भी जपजी साहिब का पाठ शुद्ध कंठ सुनाओ, इन्हां नूं पुछो आनंद साहिब की बाणी सुनाओ। जिहड़े लोग किंतु परंतु करदे फिरदे ने ना, इन्हां नूं मेरे ख्याल नाल पंज बाणियां तो पढ़ते ही नहीं, दो बाणियां भी कंठ नहीं होणगियां इन्हां नूं। बाणी गुरु ग्रंथ साहिब की कंठ नहीं है, गल्लां दसम दियां करदे हो। दसम दे विच तुहानूं पता की लिखिया, दसम दे विच की है? जदों गुरु गोबिंद सिंह महाराज नूं भाई साहिब भाई मणि सिंह ने पुछिया, कहिंदे महाराज गुरु ग्रंथ साहिब के अंदर 6 गुरु साहिबान, 15 भगत साहिबान, 11 अथवा 17 भट्ट साहिबान, 4 सिखां की आप जी ने बाणी लिखी है, तो आप जी ने आदि ग्रंथ के अपनी बाणी क्यों नहीं लिखी? ये बचन श्रवण करो कि महाराज तुसी एडा वड्डा ग्रंथ दसम ग्रंथ उच्चारण किया, अपनी बाणी आदि ग्रंथ के क्यों नहीं लिखी? तो जेडे कलगीधर के बचन सन,
ਕਹਿੰਦੇ ਰੱਬ ਦੀ ਬਾਣੀ ਹੈ ਇਹ ਰੱਬ ਦੇ ਉਹਨਾਂ ਦੀ ਬਾਣੀ ਜਿਹੜੇ ਰੱਬ ਨਾਲ ਮਿਲੇ ਰੱਬ ਦੀ ਉਸਤਤ ਦੀ ਬਾਣੀ ਹੈ ਇਹ ਕਹਿੰਦੇ ਰੱਬੀ ਬਾਣੀ ਹੈ ਕਹਿੰਦੇ ਜਿਹੜੀ ਦਸਮ ਦੀ ਬਾਣੀ ਉਹ ਮੇਰੇ ਜੀਵਨ ਦੀ ਕਥਾ ਹੈ ਮੈਂ ਆਪਣੇ ਜੀਵਨ ਦੀ ਕਥਾ ਆਪਣੇ ਗ੍ਰੰਥ ਦੇ ਵਿੱਚ ਲਿਖੀ ਹੈ ਦਸਮ ਦੀ ਬਾਣੀ ਦੇ ਅੰਦਰ 24 ਅਵਤਾਰਾਂ ਦਾ ਜ਼ਿਕਰ ਕੀਤਾ ਇਸਤਰੀ ਦੇ 405 ਚਰਿੱਤਰਾਂ ਦਾ ਜ਼ਿਕਰ ਕੀਤਾ 33 ਸਵਈਆਂ ਦਾ ਜ਼ਿਕਰ ਕੀਤਾ ਯੰਗਾਂ ਦਾ ਜ਼ਿਕਰ ਕੀਤਾ ਮੈਂ ਕਹਿੰਦਾ ਹੁੰਦਾ ਜੇ ਕਿਤੇ ਜਿਹੜੇ ਲੋਕ ਇਹ ਨਾਸਤਕ ਨਿੰਦਾ ਕਰਦੇ ਨਾ ਦਸਮ ਦੀ ਬਾਣੀ ਕਿਤੇ ਸੁਣਨ ਲੱਗ ਪੈਣਾ ਪਾਗਲ ਹੋ ਜਾਣ ਸੁਣ ਕੇ ਕਿਉਂ ਦਸਮ ਦੀ ਬਾਣੀ ਦੇ ਅੰਦਰ ਐਡੇ ਐਡੇ ਮਹਿੰਗੇ ਐਡੇ ਐਡੇ ਕੱਢੜੇ ਜੰਗਾਂ ਯੁੱਧਾਂ ਦੇ ਵੱਡੇ ਵੱਡੇ ਸ਼ਬਦ ਆਉਂਦੇ ਨੇ ਕੀਮਤੀ ਉਹ ਕਿਸੇ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ ਪੜ੍ਹ ਲੈਣ ਇਹਨਾਂ ਨੂੰ ਤਾਂ ਆਦਿ ਦੀ ਬਾਣੀ ਨਹੀਂ ਪੜ੍ਹਨੀ ਆਉਂਦੀ ਇਹ ਦਸਮ ਦੀ ਬਾਣੀ ਕਿੱਥੋਂ ਪੜ੍ਹ ਲੈਣਗੇ ਅੱਜ ਸਮਾਂ ਹੈ ਦੁਨੀਆ ਦੇ ਅੰਦਰ ਸੁਚੇਤ ਹੋਣ ਦਾ ਕਿਉਂ ਜੇ ਅਸੀਂ ਸਹੀ ਗੁਰੂ ਘਰ ਦੇ ਕੂਕਰ ਹਾਂ ਜੇ ਅਸੀਂ ਤੁਹਾਨੂੰ ਨਹੀਂ ਦੱਸਾਂਗੇ ਤਾਂ ਹੋਰ ਕੌਣ ਦੱਸੇਗਾ ਅੱਜ ਆਪ ਜੀ ਸੰਤ ਸਮਾਗਮ ਦੇ ਅੰਦਰ ਬਾਬਾ ਸਾਹਿਬ ਸਿੰਘ ਬੇਦੀ ਜੀ ਦੇ ਤਪ ਸਥਾਨਾਂ 'ਤੇ ਚਰਨ ਛੋਹ ਪ੍ਰਾਪਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ 'ਤੇ ਹਾਜ਼ਰੀਆਂ ਭਰ ਰਹੇ ਹੋ ਸੰਤ ਸਮਾਗਮ ਦੇ ਅੰਦਰ ਹਾਜ਼ਰ ਹੋ ਅਤੇ ਸੰਤ ਸਮਾਗਮ ਦੇ ਅੰਦਰ ਸਤਿਗੁਰੂ ਦੀ ਬਾਣੀ ਦੇ ਰਾਹੀਂ ਬੇਅੰਤ ਰੱਬ ਦੇ ਪਿਆਰਿਆਂ ਤੋਂ ਉਸਤਤ ਸੁਣੀ ਆਪ ਜੀ ਨੇ ਕੀਰਤਨ ਸੁਣਿਆ ਕਥਾ ਸੁਣੀ ਸੰਤ ਸ਼ਬਦ ਜਿਹੜਾ ਹੈ ਸੰਤ ਅੰਦਰ ਦੀ ਕਮਾਈ ਦਾ ਨਾਮ ਹੈ ਜਿਨ੍ਹਾਂ ਨੇ ਕਮਾਇਆ ਜਿਨ੍ਹਾਂ ਨੇ ਜਪਿਆ ਜਿਨ੍ਹਾਂ ਨੇ ਉਹਨਾਂ ਨੂੰ ਰਾਧਿਆ ਜਿਨ੍ਹਾਂ ਨੇ ਉਹਦੀ ਇਬਾਦਤ ਕੀਤੀ ਅਤੇ ਜਿਹੜੇ ਉਹਦੀ ਇਬਾਦਤ ਕਰਦੇ ਨੇ ਉਹਦੀ ਬਾਬਤ ਕਿਸੇ ਆਲਮ ਨੇ ਬੜੇ ਸੁੰਦਰ ਸ਼ਬਦ ਕਹੇ ਨੇ ਕਹਿੰਦੇ ਯਾਦ ਉਨਕੀ ਮਨਾਈ ਜਾਤੀ ਹੈ ਜੋ ਖੁਦਾ ਕੋ ਯਾਦ ਕਰਤੇ ਹੈ ਅਤੇ ਕਦੀ ਯਾਦਾਂ ਮਨਾਈਆਂ ਕਿਸੇ ਨੇ ਰੰਗੇ ਦੀ ਯਾਦ ਮਨਾਈ ਕਿਸੇ ਨੇ ਬਾਬਰ ਦੀ ਯਾਦ ਮਨਾਈ ਜਹਾਂਗੀਰ ਦੀ ਯਾਦ ਮਨਾਈ ਚੰਦੂ ਦੀ ਯਾਦ ਮਨਾਈ ਕਿਸੇ ਨੇ ਸ਼ਾਸ਼ਲ ਬੇਗ ਯਾਸ਼ਲ ਬੇਗ ਦੀ ਯਾਦ ਮਨਾਈ ਜਿਨ੍ਹਾਂ ਨੇ ਸਾਹਿਬਜ਼ਾਦੇ ਸ਼ਹੀਦ ਕੀਤੇ ਸੀ ਨਹੀਂ ਯਾਦਾਂ ਉਹਨੀਆਂ ਦਾ ਮਨਾਈਆਂ ਜਾਂਦੀਆਂ ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਡੰਡ ਦੀ ਓਏ ਅੱਜ ਉਹਨਾਂ ਦੀਆਂ ਯਾਦਾਂ ਮਨਾਈਆਂ ਜਾ ਰਹੀਆਂ ਨੇ ਜਿਨ੍ਹਾਂ ਨੇ ਇਸ ਸਥਾਨ ਨੂੰ ਬਾਬਾ ਸਾਹਿਬ ਸਿੰਘ ਬੇਦੀ ਤੋਂ ਬਾਅਦ ਸੇਵਾ ਸੰਭਾਲ ਕੀਤੀ ਜਿਨ੍ਹਾਂ ਨੇ ਤਪ ਕੀਤਾ ਜਿਨ੍ਹਾਂ ਨੇ ਬੰਦਗੀ ਕੀਤੀ ਅਤੇ ਜਿਹੜਾ ਸੰਤ ਸ਼ਬਦ ਹੈ ਇਹਦਾ ਕਾਰਨ ਇਹਦਾ ਪ੍ਰਯੋਜਨ ਅਤੇ ਇਹਦੇ ਜਿਹੜੇ ਗੁਣ ਨੇ ਮੈਂ ਸੰਖੇਪ ਜੇ ਅਰਥ ਕਰ ਦੇਵਾਂ ਉਸ ਤੋਂ ਬਾਅਦ ਜਿਹੜੇ ਗੁਰੂ ਕੇ ਪਿਆਰੇ ਆਉਣਗੇ ਉਹਨਾਂ ਨੂੰ ਸਮਾਂ ਦਿੱਤਾ ਜਾਵੇਗਾ ਸੰਤ ਸ਼ਬਦ 25 ਅੱਖਰਾਂ ਦਾ ਸ਼ਬਦ ਹੈ ਅੱਜ ਆਪਾਂ ਸੰਤ ਸਮਾਗਮ ਮਨਾ ਰਹੇ ਹਾਂ ਸੰਤ ਹਰ ਕੋਈ ਮਨੁੱਖ ਚਾਹੁੰਦਾ ਹੈ ਵੀ ਮੇਰੇ ਨਾਂ ਦੇ ਅੱਗੇ ਸੰਤ ਹੋਵੇ ਬਾਬਾ ਜੀ ਬੈਠੇ ਨੇ ਮਹਾਂਪੁਰਸ਼ ਹਰ ਮਨੁੱਖ ਚਾਹੁੰਦਾ ਹੈ ਵੀ ਮੇਰੇ ਨਾਂ ਦੇ ਅੱਗੇ ਸੰਤ ਹੋਵੇ ਮੈਨੂੰ ਲੋਕ ਸੰਤ ਕਹਿਣ ਪਰ ਕਦੀ ਮੈਂ ਬੇਨਤੀ ਕਰਦਾ ਜਿਨ੍ਹਾਂ ਜਪਿਆ ਜਿਹੜੇ ਹੀਰੇ ਨੇ ਉਹਨਾਂ ਹੀਰੇ ਰਹਿਣਾ ਅਤੇ ਜਿਹੜੇ ਕੱਚ ਨੇ ਉਹ ਹੀਰੇ ਨਹੀਂ ਬਣ ਸਕਦੇ ਜਿਹੜੇ ਹੀਰੇ ਨੇ ਜਿਹੜੇ ਜਪਦੇ ਨੇ ਚਾਰ ਦੀਵਾਰੀ ਦੇ ਅੰਦਰ ਨਿਤਨੇਮ ਕਰਦੇ ਨੇ ਮਾਲਾ ਫੇਰਦੇ ਨੇ ਉਹਨਾਂ ਨੇ ਸਦਾ ਹੀਰੇ ਹੀ ਰਹਿਣਾ ਅਤੇ ਜਿਹੜੇ ਕੱਚ ਨੇ ਉਹਨਾਂ ਕੱਚ ਹੀ ਰਹਿਣਾ ਸੰਤ ਸ਼ਬਦ ਸੱਸਾ ਉੱਤੇ ਟਿੱਪੀ ਅਤੇ ਤੱਤਾ 25 ਅੱਖਰਾਂ ਦਾ ਸ਼ਬਦ ਬਣਦਾ ਹੈ ਪਰ ਮੈਂ ਪੁੱਛਦਾ ਹੁੰਦਾ ਕਈ ਵਾਰੀ ਜਿਹੜੇ ਆਮ ਅੱਜ ਕੱਲ੍ਹ ਪ੍ਰਚਲਿਤ ਚੱਲ ਪਿਆ ਦੋ ਕੁ ਚਿਮਟੇ ਫੜ ਲਏ ਇੱਕ ਢੋਲਕੀ ਚੁੱਕ ਲਈ ਇਹ ਮਹਾਂਪੁਰਸ਼ ਨੇ ਜੀ ਇਹ ਫਲਾਣਾ ਸੋਝੇ ਨਹੀਂ ਇਹ ਫਲਾਣੀ ਡਿਗਰੀ ਅੱਜ ਕੱਲ੍ਹ ਡਿਗਰੀ ਬੜੀ ਚੱਲਦੀ ਹੈ ਜਿਨ੍ਹਾਂ ਨੇ ਡਿਗਰੀਆਂ ਲੱਗੀਆਂ ਨੇ ਉਹਨਾਂ ਨੇ ਕਮਾਈਆਂ ਕੀਤੀਆਂ ਉਹਨਾਂ ਨੇ ਇਬਾਦਤ ਕੀਤੀ ਸੰਤ ਸ਼ਬਦ ਦੇ ਅੱਖਰੀ ਅਰਥ ਮੈਂ ਬੇਨਤੀ ਕਰ ਦੇਵਾਂ ਸੱਸਾ ਟਿੱਪੀ ਨਾਸਕਾ ਨੰਨੇ ਦੀ ਆਵਾਜ਼ ਦਿੰਦੀ ਹੈ ਤੱਤਾ ਸੱਸਾ ਸ਼ਬਦ ਕੀ ਕਹਿੰਦਾ ਸੱਤ ਸੰਤੋਖ ਅਤੇ ਸਿਮਰਨ ਦਾ ਧਾਰਨੀ ਹੋਵੇ ਸੁਣਿਓ ਮਾੜੇ ਜਿਹੇ ਗੌਰ ਦੇ ਨਾਲ ਅਸੀਂ ਅੱਜ ਕੱਲ੍ਹ ਸਮੇਂ ਦੇ ਅੰਦਰ ਹਰ ਕਿਸੇ ਨੂੰ ਸੰਤ ਸ਼ਬਦ ਵਰਤ ਕੇ ਨਿਹਾਲ ਕਰ ਦਿੰਦੇ ਹਾਂ ਜਿਨ੍ਹਾਂ ਨੇ ਜਪਿਆ ਮੈਂ ਫਿਰ ਬੇਨਤੀ ਕਰਦਾ ਉਹਨਾਂ ਦੀ ਜੈ ਜੈਕਾਰ ਹੈ ਸੱਸਾ ਸ਼ਬਦ ਕੀ ਕਹਿੰਦਾ ਹੈ ਸੱਤ ਸੰਤੋਖ ਅਤੇ ਸਿਮਰਨ ਦਾ ਧਾਰਨੀ ਹੋਵੇ ਸੱਤ ਸੰਤੋਖ ਸਿਮਰਨ ਕਰਨ ਵਾਲਾ ਹੋਵੇ ਅਤੇ ਨੰਨੇ ਦੀ ਆਵਾਜ਼ ਕਹਿੰਦੀ ਹੈ ਨਿਮਰਤਾਵਾਨ ਹੋਵੇ ਹੰਕਾਰੀ ਨਾ ਹੋਵੇ ਹਰ ਕਿਸੇ ਦੇ ਵਿੱਚ ਸੱਤ ਸੰਤੋਖ ਅਤੇ ਸੇਵਾ ਸਿਮਰਨ ਦਾ ਧਾਰਨੀ ਹੋਵੇ ਨਿਮਰਤਾਵਾਨ ਹੋਵੇ ਅਤੇ ਤੱਤੇ ਸ਼ਬਦ ਦੇ ਅੱਖਰੀ ਅਰਥ ਨੇ ਜੇ ਕੌਮ ਵਾਸਤੇ ਸਿਰ ਦੇਣ ਦੀ ਲੋੜ ਪੈ ਜਾਵੇ ਤਾਂ ਸਦਾ ਤਤਪਰ ਰਹੇ ਮੈਦਾਨ ਛੱਡ ਕੇ ਭੱਜ ਨਾ ਜਾਵੇ ਇਹਨੂੰ ਕਹਿੰਦੇ ਨੇ ਸੰਤ ਅਤੇ ਜਿਹੜੇ ਸੰਤ ਨੇ ਉਹਨਾਂ ਦੀ ਯੁੱਗ ਯੁੱਗ ਸੋਭਾ ਹੁੰਦੀ ਹੈ ਕਿਉਂਕਿ ਅੱਜ ਦੇ ਯੁੱਗ ਦੇ ਅੰਦਰ ਬੜੇ ਦੁਖਾਂਤ ਨਾਲ ਕਿਹਾ ਜਾਂਦਾ ਹੈ ਕਿਉਂ ਵੱਡੇ ਵੱਡੇ ਮਹਾਂਪੁਰਸ਼ ਹੋਏ ਨੇ ਬਾਬਾ ਕਰਤਾਰ ਸਿੰਘ ਜੀ ਬਾਬਾ ਗੁਰਬਚਨ ਸਿੰਘ ਜੀ ਗਿਆਨੀ ਸੁੰਦਰ ਸਿੰਘ ਜੀ ਬਾਬਾ ਅਤਰ ਸਿੰਘ ਜੀ ਬਾਬਾ ਈਸ਼ਰ ਸਿੰਘ ਜੀ ਬਾਬਾ ਆਨੰਦ ਸਿੰਘ ਜੀ ਜਿਨ੍ਹਾਂ ਦੀਆਂ ਕਮਾਈਆਂ ਕੀਤੀਆਂ ਅੱਜ ਬੈਠੇ ਖਾ ਰਹੇ ਨੇ ਲੋਕ ਜਿਨ੍ਹਾਂ ਨੇ ਤਪ ਕੀਤੇ ਜਿਨ੍ਹਾਂ ਦੀਆਂ ਮਸ਼ਕਤਾਂ ਘਾਲੀਆਂ ਹੋਈਆਂ ਅੱਜ ਬੈਠੇ ਖਾ ਰਹੇ ਨੇ ਅਤੇ ਇੱਕ ਮਨੁੱਖ ਨੇ ਥੋੜ੍ਹੇ ਦਿਨ ਪਹਿਲਾਂ ਕਿਉਂਕਿ ਤੁਸੀਂ ਲਾਈਵ ਟੈਲੀਕਾਸਟ ਸਾਰੇ ਹੀ ਸੁਣਦੇ ਹੋ ਤਾਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਉਹ ਕਈ ਸਾਲ ਪਹਿਲਾਂ 15 ਸਾਲ ਪਹਿਲਾਂ ਤੋਂ ਸੰਤ ਬਣਿਆ ਰਿਹਾ
ਕਿਉਂ ਜੇ ਸੰਤਨਾ ਬਣਾਂਗੇ ਤਾਂ ਤੁਸੀਂ ਵੀ ਪੈਸੇ ਨਹੀਂ ਦਿੰਦੇ, ਜਿਹਨੂੰ ਪਖੰਡ ਪਖੁੰਡ ਵਿਖਾ ਵਾਹਵਾ ਵਿਖਾਉਂਦੇ ਨੇ ਤੁਹਾਨੂੰ, ਫਿਰ ਤੁਸੀਂ ਪੈਸੇ ਬੜੇ ਕੱਢਦੇ ਜੇ ਵੀ ਬਾਬਾ ਜੀ ਬੜੇ ਬੰਦਗੀ ਵਾਲੇ ਨੇ, ਬਾਬਾ ਜੀ ਬੜੇ ਸਿਮਰਨ ਵਾਲੇ ਨੇ। ਉਹ ਮਨੁੱਖ 15 ਸਾਲ ਸੰਤ ਬਣਿਆ ਰਿਹਾ, ਹੁਣ ਤੁਸੀਂ ਸਮਝ ਲਓਗੇ ਉਹਦੇ ਨਾਂ ਦੇ ਨਾਲ ਸੰਤ ਲੱਗਦਾ ਰਿਹਾ। ਇਸ ਸਮੇਂ ਮੇਰੇ ਖਿਆਲ ਪੰਜਾਬ ਦੇ ਅੰਦਰ ਫੇਮਸ ਪ੍ਰਚਾਰਕ ਉਹ ਹੀ ਹੈ। 15 ਸਾਲ ਸੰਤ ਸ਼ਬਦ ਉਹਦੇ ਨਾਂ ਦੇ ਨਾਲ ਲੱਗਾ ਰਿਹਾ ਅਤੇ 15 ਸਾਲਾਂ ਬਾਅਦ ਕੀ ਕਹਿੰਦਾ, ਕਹਿੰਦਾ ਮੈਨੂੰ ਗਿਆਨ ਆ ਗਿਆ, ਮੈਂ ਜਾਗਰੂਕ ਹੋ ਗਿਆ, ਮੇਰੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੇ ਰੋਸ਼ਨੀ ਦੇ ਦਿੱਤੀ। ਹੁਣ ਉਹਨੇ ਜਿਹੜਾ ਸ਼ਬਦ ਵਰਤਿਆ ਨਾ, 15 ਸਾਲ ਤਾਂ ਦੁਨੀਆ ਨੂੰ ਲੁੱਟਿਆ ਸੰਤ ਬਣ ਕੇ, ਹੁਣ ਕਹਿੰਦਾ ਮੈਨੂੰ ਕੋਈ ਸੰਤ ਨਾ ਕਹੇ, ਮੈਂ ਭਾਈ ਹਾਂ। ਅਤੇ ਜਿਹੜਾ ਉਹਨੇ ਸ਼ਬਦ ਵਰਤਿਆ ਇੱਕ ਦਿਨ ਕਥਾ ਦੇ ਵਾਹਿਗੁਰੂ ਕੀਰਤਨ ਦੇ ਅੰਦਰ, ਕਹਿੰਦਾ ਸੰਤ ਕਹਾਉਣਾ ਰਹਾਮਜਾਦਗੀ ਹੈ। ਆਹ ਸੁਣਿਓ ਸ਼ਬਦ, ਕਹਿੰਦਾ ਜਿਹੜੇ ਸੰਤ ਕਹਾਉਂਦੇ ਨੇ ਉਹ ਰਹਾਮਜਾਦਗੀ ਹੈ। ਉਹ ਤੂੰ 15 ਸਾਲ ਲੋਕਾਂ ਨੂੰ ਲੁੱਟ ਲਿਆ ਸੰਤ ਸੰਤ ਕਹਿ ਕਹਿ ਕੇ, ਫਲਾਣਾ ਸੰਤ ਫਲਾਣਾ ਸੰਤ, ਅਤੇ ਅੱਜ ਤੇਰਾ ਗੁਰਦੁਆਰਾ ਬਣ ਗਿਆ, ਡੇਰਾ ਬਣ ਗਿਆ, ਲੱਖਾਂ ਦੀ ਪ੍ਰੋਪਰਟੀ ਤੂੰ ਜਮ੍ਹਾਂ ਕਰ ਲਈ, ਵੱਡੀਆਂ ਵੱਡੀਆਂ ਮਹਿੰਗੀਆਂ ਕਾਰਾਂ ਰੱਖ ਲਈਆਂ, ਅਤੇ ਅੱਜ ਤੂੰ ਕਹਿੰਦਾ ਸੰਤ ਕਹਾਉਣਾ ਰਹਾਮਜਾਦਗੀ ਹੈ। ਅਤੇ ਬਾਪੂ ਮੇਰਾ ਕਹਿੰਦਾ ਸੰਤਾਂ ਦੀ ਮਹਿਮਾ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਕੋ ਪੁੱਛੋ। ਗੁਰੂ ਗ੍ਰੰਥ ਸਾਹਿਬ ਜੀ ਸੰਤ ਕਿਹਨੂੰ ਕਹਿੰਦੇ ਮਾਰੇ? ਕਹਿੰਦੇ ਜਿਹਨਾਂ ਸਾਸ ਗ੍ਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਉਹ ਹੈ ਜਿਹਨੂੰ ਸਾਸ ਲੈਂਦਿਆਂ ਅਤੇ ਪ੍ਰਸ਼ਾਦਾ ਛਕਦਿਆਂ ਭਾਵ ਮੂੰਹ ਦੇ ਵਿੱਚ ਬੁਰਕੀ ਪਾਇਆ ਨਾਮ ਨਾ ਵਿਸਰੇ, ਉਹ ਸੰਤ ਹੈ। ਅਤੇ ਜਿਹਨਾਂ ਦੀਆਂ ਯਾਦਾਂ ਮਨਾ ਰਹੇ ਨੇ ਬਾਬਾ ਗੁਰਬਚਨ ਸਿੰਘ ਜੀ ਵਰਗੇ ਹੋਰ ਜਿੰਨੇ ਵੀ ਮਹਾਤਮਾ ਹੋਏ ਨੇ ਸਥਾਨ ਦੇ, ਮੈਂ ਨਾਲ ਦੀ ਨਾਲ ਦੋਵੇਂ ਪੱਖਾਂ ਦੀ ਬੇਨਤੀ ਕਰਾਂਗਾ। ਕੱਚ ਬਹੁਤ ਹੈ, ਅੱਜ ਹੀਰੇ ਦੀ ਪਰਖ ਕਰਨੀ ਹੈ, ਹੀਰੇ ਬੜੇ ਵਿਰਲੇ ਨੇ ਅਤੇ ਠੱਗਾਂ ਦੇ ਵਗ ਫਿਰਦੇ ਨੇ। ਤੁਸੀਂ ਗੌਰ ਨਾਲ ਸਰਵਣ ਕਰਿਓ, ਜੇ ਗੁਰਬਾਣੀ ਦੀ ਕਸਵੱਟੀ 'ਤੇ, ਗੁਰਬਾਣੀ ਦੀ ਪਰਖ 'ਤੇ ਅੱਜ ਦੇ ਸਾਧਾਂ ਨੂੰ ਕਸਵੱਟੀ ਲਾ ਕੇ ਵੇਖਿਆ ਜਾਵੇ ਤਾਂ ਮਹਾਰਾਜ ਕਹਿੰਦੇ ਕੋਟਣ ਮੈਂ ਨਾਨਕ ਕਹੂ ਨਾਰਾਇਣ ਜੇ ਚੀਤ, ਕਰੋੜਾਂ ਦੇ ਵਿੱਚੋਂ ਕੋਈ ਇੱਕ ਅੱਧਾ ਲੱਭੇਗਾ। ਕੱਚ ਕੱਚ ਜ਼ਿਆਦਾ ਹੈ, ਕੱਚ ਦੀ ਮਸ਼ਹੂਰੀ ਜ਼ਿਆਦਾ ਹੈ। ਹੀਰੇ ਚਿੱਕੇ ਬੰਦਗੀ ਦੇ ਵਿੱਚ ਲੱਗੇ ਨੇ, ਬੰਦਗੀ ਸਿਮਰਨ ਕਰ ਰਹੇ ਨੇ, ਉਹਨਾਂ ਦੀਆਂ ਅੱਜ ਆਪਾਂ ਯਾਦਾਂ ਮਨਾ ਰਹੇ ਨੇ। ਸਤਿਗੁਰੂ ਕਿਰਪਾ ਕਰਨ ਆਪ ਜੀ ਨਤਮਸਤਕ ਹੋ ਰਹੇ ਹੋ, ਬੇਨਤੀ ਇਹ ਹੀ ਹੈ ਗੁਰੂ ਗ੍ਰੰਥ ਸਾਹਿਬ ਦੀ ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦਾ ਵੱਧ ਤੋਂ ਵੱਧ ਜਸ ਕਰਿਆ ਕਰੋ। ਗੁਰੂ ਗ੍ਰੰਥ ਸਾਹਿਬ ਜੀ ਜੋ ਕਹਿੰਦੇ ਨੇ ਗੁਰ ਕਹਿਆ ਸਾਕਾਰ ਕਮਾਵੋ, ਗੁਰੂ ਮਹਾਰਾਜ ਕਹਿੰਦੇ ਨੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰਨਾਵੈ। ਅਤੇ ਆਪ ਜੀ ਬਾਬਾ ਸਾਹਿਬ ਸਿੰਘ ਜੀ ਵੱਲੋਂ ਬਖਸ਼ੇ ਹੋਏ ਸਰੋਵਰ ਦੇ ਵਿੱਚ ਆਪਣੇ ਬੱਚਿਆਂ ਨੂੰ ਆਪ ਇਸ਼ਨਾਨ ਕਰਦੇ ਹੋ। ਅਗਲੇ ਸਬਜੈਕਟ ਦੇ ਵਿੱਚ ਮੈਂ ਸਰੋਵਰ ਦੀ ਵੀ ਥੋੜ੍ਹੀ ਗੱਲ ਕਰਾਂਗਾ, ਕਿਉਂ ਅੱਜ ਸਰੋਵਰਾਂ ਦੇ ਜਲ ਤੋਂ ਵੀ ਇਹਨਾਂ ਨੂੰ ਐਲਰਜੀ ਹੈ, ਇਹਨਾਂ ਨੂੰ ਸਰੋਵਰਾਂ ਦਾ ਜਲ ਜਿਹੜਾ ਨਾ, ਮੈਂ ਇੱਕ ਬੇਨਤੀ ਕਰਕੇ ਸਮਾਪਤੀ ਕਰਾਂ ਵੀ ਜੇ ਕਿਹੜੇ ਨਿੰਦਕ ਲੋਕ ਨੇ ਨਾ, ਜੇ ਇਹਨਾਂ ਨੂੰ ਸਾਰਿਆਂ ਨੂੰ ਫੜ ਕੇ ਕਿਤੇ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਾ ਰਿਹਾ ਜਾਵੇ ਤਾਂ ਹੋ ਸਕਦਾ ਇਹਨਾਂ ਦੀ ਬੁੱਧੀ ਕਿਤੇ ਟਿਕਾਣੇ ਆ ਜਾਵੇ, ਜਿਹੜੇ ਹਰਿਮੰਦਰ ਸਾਹਿਬ ਦੇ ਜਲ ਨੂੰ ਪਾਣੀ ਦੱਸਦੇ ਨੇ। ਜਿਸ ਸਰੋਵਰ ਦੀ ਉਪਮਾ, ਜਿਸ ਹਰਿਮੰਦਰ ਦੀ ਉਪਮਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਡਿੱਠੇ ਸਭੇ ਥਾਵ ਨਹੀਂ ਤੁਦ ਜਿਹਾ, ਬੱਧੋ ਪੁਰਖ ਵਧਾਤੇ ਤਾਤੂ ਸੋਹਿਆ, ਵਸਦੀ ਸਗਨ ਅਪਾਰ ਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸ ਮਲ ਜਾਹੇ, ਨਹਾਇਆ ਰਾਮਦਾਸ ਸਰ। ਅਤੇ ਉਹਨਾਂ ਸਰੋਵਰਾਂ ਦਾ ਜਲ ਹੀ ਇਹਨਾਂ ਸਰੋਵਰਾਂ ਦੇ ਵਿੱਚ ਪਾਇਆ ਹੈ। ਅਤੇ ਜੇ ਅੱਜ ਅਸੀਂ ਉੱਠ ਕੇ ਕਹਿ ਦਈਏ ਨਾ ਜੀ ਨਾ, ਇਹ ਤਾਂ ਪਾਣੀ ਹੈ, ਇਹਦੇ ਵਿੱਚ ਨਹਾਉਣ ਦੇ ਨਾਲ ਕੀ ਹੁੰਦਾ ਹੈ, ਇਹਨਾਂ ਵਾਸਤੇ ਪਾਣੀ ਹੋਵੇਗਾ, ਸਾਡੇ ਵਾਸਤੇ ਅੰਮ੍ਰਿਤ ਹੈ, ਹਰਿਮੰਦਰ ਦੇ ਸਰੋਵਰ ਦਾ ਅੰਮ੍ਰਿਤ ਹੈ। ਹੁਣ ਆਪ ਜੀ ਨੂੰ ਮੈਂ ਇੱਥੇ ਹੀ ਆਪਣੇ ਬਚਨਾਂ ਸੰਕੋਚਦਾ ਹਾਂ, ਜਥੇਦਾਰ ਦਿਲਬਾਗ ਸਿੰਘ ਜੀ ਉਹਨੇ ਵਾਲੇ ਕੁਛ ਸਮੇਂ ਵਾਸਤੇ ਆਪ ਜੀ ਦੇ ਸਨਮੁਖ ਹੋਣਗੇ, ਗੁਰਮਤਿ ਦੀਆਂ ਵਿਚਾਰਾਂ, ਗੁਰਮਤਿ ਦਾ ਜੋ ਉਹਨਾਂ ਨੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠ ਕੇ ਰੱਬੀ ਵਿਚਾਰਾਂ ਕਰਨੀਆਂ ਨੇ, ਆਪ ਜੀ ਨਾਲ ਵਿਚਾਰਾਂ ਕਰਨੀਆਂ। ਆਪ ਜੀ ਇੱਦਾਂ ਹੀ ਬੜੀ ਨਿਮਰਤਾ ਨਾਲ, ਪਿਆਰ ਨਾਲ, ਸ਼ਰਧਾ ਨਾਲ ਗੁਰੂ ਕੇ ਦੀਵਾਨਾਂ ਦੇ ਵਿੱਚ, ਪੰਡਾਲਾਂ ਦੇ ਵਿੱਚ ਬੈਠ ਕੇ ਸਤਿਗੁਰੂ ਪਾਤਸ਼ਾਹ ਨੂੰ ਨਤਮਸਤਕ ਹੋ ਕੇ, ਗੁਰੂ ਕੇ ਲੰਗਰਾਂ ਦੇ ਅੰਦਰੋਂ ਪ੍ਰਸ਼ਾਦਾ ਪਾਣੀ ਛੱਕ ਕੇ, ਪੇਟ ਦੀ ਤ੍ਰਿਪਤੀ ਕਰਕੇ ਦੀਵਾਨਾਂ ਦੇ ਵਿੱਚ ਬੈਠ ਕੇ ਮਨ ਦੀ ਤ੍ਰਿਪਤੀ ਵਾਸਤੇ ਰੱਬੀ ਗਿਆਨ, ਰੱਬੀ ਕੀਰਤਨ, ਰੱਬੀ ਵਿਚਾਰਾਂ ਗੁਰੂ ਗ੍ਰੰਥ ਸਾਹਿਬ ਦੀਆਂ ਸੁਣ ਕੇ ਆਪਣੇ ਜੀਵਨ ਨੂੰ ਸਫਲ ਬਣਾਓ। ਆਓ ਹੁਣ ਜਥੇਦਾਰ ਦਿਲਬਾਗ ਸਿੰਘ ਜੀ ਕੁਛ ਸਮੇਂ ਵਾਸਤੇ ਆਪ ਜੀ ਦੇ ਨਾਲ ਗੁਰਮਤਿ ਦੀਆਂ ਵਿਚਾਰਾਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾਲ ਹੀ ਬੇਨਤੀ ਹੈ, 6205 ਕਿਸੇ ਦੀ ਨੋਵਾ ਗੱਡੀ ਰਸਤੇ ਦੇ ਵਿੱਚ ਖੜ੍ਹੀ ਹੈ, ਜਿਸ ਵੀ ਗੁਰੂ ਪਿਆਰੇ ਦੀ ਹੋਵੇ ਉਹਨੂੰ ਬੇਨਤੀ ਹੈ
6205 नोवा गड्डी पाई अपनी गड्डी नूं साइड ते करो क्यों आउण जाण वालियां संगतां ट्रैफिक दे विच प्रॉब्लम हुंदी है बेनती प्रवान करियो जी वाहिगुरु जी का खालसा वाहिगुरु जी की फतेह प्रभु की शरण सगल पहलाते दुख विनसे सुख पाया दयाल हुआ पार ब्रह्म स्वामी पूरा सतगुरु त्याग कलयुग तारन हरि दसा पाशा की जोत शब्द अवतार तन तन गुरु ग्रंथ साहिब की गोच महान संत सिपाही बाबा साहिब सिंह बेदी संत सिपाही संत बाबा जरनैल सिंह भिंडला वाले धन धन कलगीधर पातशाह के चरण छो प्राप्त स्थान से जोड़ मेले दियाँ हाजरियां परे सतसंग जी साहिब इकमाल बादशाह दरवेश राजयोगी पुत्रां दे दाने धन धन कलगीधर पातशाह की बुलाए हुए गुरु पते प्रवान करो वाहिगुरु जी का खालसा वाहिगुरु जी की फतेह गुरपी खालसा जी तुसी बड़भागी हो जो अपने स्वासां दी पूंजी गुरद्वारा दुख निवारण साहब कैंथा विखे ढाब विखे जिथे साहिबां दे चरण छो प्राप्त इस दुखां सुखां का प्रताप हुंदा है सूरदा का फरमान है जननी जने ते भगत जन कह दाता कह सूर नहीं तो जननी बांझ रहे काहे गवावे नूर भगत जी कहिंदे कि ओ मां धन है ओ मां पूजन योग है ओ मां सत्कार योग है जो संत महापुरखां नूं जन्म दिंदी है अवतार दिंदी है जिन्हां गुरबाणी का प्रमाण है संत का मार्ग धर्म की पौड़ी कोबड़ भागी पाए वह वड्डे भागां वाले हुंदे हन कहिंदे जो मां धन है जो सूरबी जो जन्म है देश धर्म अणखलेपना कुरबान करदे हन कवि जी का प्रमाण है सूरा सो पहचानिए जे लड़े दिन के पुरजा पुरजा कटमन छड़े खेत कहिंदे जा ओ मां धन है जो दानवीर नूं जन्म दिंदी इस नगर ते संत सिपाही महान बीवी दे जरनैल संत बाबा जरनैल सिंह भिंडला जन्म दिता है इत्थे साहिब सिंह जी बेदी गुरु नानक पातशाह के अंश वंश में उन्होंने चरण पाए हैं बर दिता है साहिबां दे भी चरण पे हैं कलगीधर पातशाह के अनंत गल करन लगे हैं कि धन है माता गुजर कौर धन है नौवे पातशाह गुरु तेग बहादुर पातशाह दादियां दे पोते पोतियां दे दादे शहीदां दे सरताज धन धन गुरु अर्जन देव पातशाह के पोतरे गुरु तेग बहादुर पातशाह बाबा अजीत सिंह बाबा जुआ सिंह बाबा जोरावर बाबा फतेह सिंह के दादे गुरु तेग बहादुर पातशाह जिन्हां देश धर्म अणख लई तिलक जंजू की रखे लई कुरबानी देती ऐसे सूरबीर योधे पुत्रां दे दाने धन धन कलगीधर पातशाह नूं प्रकाशित जिन्हां का पटनी तार होया साहिबां ने जिथे पटने की धरती दे एकां चोज खेडे हन उत्थे साहिबां ने आनंदां दी पुरी ते 9 साल की अवस्था दे विच शरणाई कश्मीरी पंडितां दे खातर तिलक जंजू की खातर अपने गुरु पिता नूं कुरबानी लई भेजिया कि उह तमाशा साहिबां दा प्रमाण है मैं हूँ परम पुरख को दासा देखण आयो जगत तमाशा गुरु पिता नूं ते साहिबां ने 1699 ईस्वी नूं उह खालसे दी संपूर्णता कीती जिस दिन धन धन गुरु नानक पातशाह ने रखी सी साहिबां दे इनकलाबी वचन जब तो प्रेम खिरन का चौ सिर तली गली मेरी आओ तुम मार्ग पैर त्रीजे सिर दीजे कानना कीजे पंजवें पातशाह शहीदां सताज ने
ਤੰਤ ਗੁਰ ਅਰਜਨ ਪਾਤਸ਼ਾਹ ਨੇ ਆਪਣੇ ਹੱਡ ਮਾਸ ਦਾ ਪਾਂਡਾ ਉਸ ਜੁਰਮ 'ਚ ਜਹਾਂਗੀਰ ਕਰਦਾ ਸੀ ਲਾਇਆ ਹੈ। ਸਾਹਿਬਾਂ ਦੇ ਵਚਨ ਪਹਿਲੇ ਮਨ ਕਬੂਲ, ਜੀਵਨ ਕੀ ਛਡਾ ਤਾਂ ਹੋਰ ਸਭਨਾ ਕੀ ਰੇਨਕਾ ਤੋਂ ਆਓ ਹਮਾਰੇ ਪਾਸ। ਅਤੇ ਨੌਵੇਂ ਪਾਤਸ਼ਾਹ ਨੇ ਤਿਲਕ ਜੰਜੂ ਦੀ ਰੱਖਿਆ ਕੁਰਬਾਨੀ ਸਾਹਿਬਾਂ ਦੇ, ਪਰ ਗੁਰ ਕਿਰਪਾ ਜੋ ਨਰਕੋ ਕਿੰਨੀ ਤੈ ਜੋ ਪਛਾਣੀ, ਨਾਨਕ ਲੀਨ ਪਿਓ ਗੋਬਿੰਦ ਸਿੰਘ ਜਿਉਂ ਪਾਣੀ ਸੰਗ ਪਾਣੀ। ਅਤੇ ਦਸਵੇਂ ਪਿਤਾ ਨੇ ਉਸ ਬੂਟੇ ਦੀ ਸਪੂਰਨਤਾ, ਪੰਜਾਂ ਦੇ ਸੀਸ ਲੈ ਕੇ ਖੰਡੇ ਦੀ ਪੌਲ ਬਖਸ਼ ਕੇ ਨਾਂ ਰੱਖੇ ਮੇਰੇ ਪੰਜ ਪਿਆਰ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਕਮ ਸਿੰਘ, ਭਾਈ ਸਾਹਿਬ ਸਿੰਘ। ਪੰਜਾਂ ਦੇ ਸੀਸ ਲੈ ਕੇ ਖੰਡੇ ਦੀ ਪੌਲ ਬਖਸ਼ੇ ਨਾਂ ਰੱਖਿਆ ਪੰਜ ਪਿਆਰੇ। ਫਿਰ ਆਪ ਜਾਚਨਾ ਕੀਤੀ ਗੁਰੂ ਪੀ ਖਾਲਸਾ ਜੀ, ਦੱਸ ਦਇਆ ਰਾਮ ਤੋਂ ਦਇਆ ਸਿੰਘ ਬਣਾ ਸਕਦਾ ਹੈ, ਧਰਮ ਸਿੰਘ ਤੋਂ ਧਰਮ ਸਿੰਘ ਬਣਾ ਦਿੱਤਾ ਹੈ, ਪਰ ਗੋਬਿੰਦ ਰਾਜ ਤੋਂ ਗੋਬਿੰਦ ਸਿੰਘ ਨੇ ਗੁਰੂ ਦਾ ਖਾਲਸਾ ਬਣਾ ਸਕਦਾ। ਅਤੇ ਧੰਨ ਕਲਗੀਧਰ ਪਾਤਸ਼ਾਹ ਸੁਣ ਕੇ ਭਾਈ ਦਇਆ ਸਿੰਘ ਜੀ ਨੇ ਪਹਿਲੇ ਸੀਸ ਦਿੱਤਾ ਸੀ ਕਿ ਪਾਤਸ਼ਾਹ ਅੱਜ ਦੀ ਜੋ ਹੈ ਖੰਡੇ ਦੀ ਪੌਲ ਦਾ ਮੁੱਲ ਸੀਸ ਹੈ। ਧੰਨ ਕਲਗੀਧਰ ਪਾਤਸ਼ਾਹ ਕਿਹਾ ਗੁਰੂ ਪੀ ਖਾਲਸਾ ਜੀ ਦੱਸਦਾ ਸੀਸ ਹਾਜ਼ਰ ਹੈ। ਭਾਈ ਦਇਆ ਸਿੰਘ ਸਹਿਜ ਵਸਤਾ ਬੋਲੇ ਕਿ ਗੁਰੂ ਵੀ ਸੀਸ ਭੇਟ ਕਰੇ ਸ਼ਿਸ਼ਾ ਵੀ। ਧੰਨ ਪੁੱਤਰਾਂ ਦੇ ਦਾਨੇ ਕਲਗੀਧਰ ਪਾਤਸ਼ਾਹ ਕਿਹਾ ਗੁਰੂ ਪੀ ਖਾਲਸਾ ਮੇਰੇ ਦਾਤ ਬਖਸ਼ੋ, ਮੈਂ ਸਰਵਨ ਸਵਰਾਂ ਇਨ ਪੁੱਤਰਨ ਕਰ ਸੀਸ ਪਰ ਬਾਰ ਦੀ 104 ਚਾਰ ਵਜੇ ਤੱਕ ਆਪਿਆ ਜੀਵਤ ਕੇ ਹੀ ਜਾਣ। ਅੱਜ ਹਾਜ਼ਰ ਨਾਜ਼ਰ ਜੋਤ ਗੁਰੂ ਗ੍ਰੰਥ ਸਾਹਿਬ ਗੁਰੂ ਪੰਥ ਜੋ ਬਖੇਵੇ ਗੁਰੂ ਪੀ ਖਾਲਸਾ ਜੀ, ਅੱਜ ਹਾਜ਼ਰ ਜੋਤ ਗੁਰੂ ਗ੍ਰੰਥ ਸਾਹਿਬ ਹੈ ਅਸੀਂ ਤੇ ਬਾਰ ਸਾਹਿਬ ਪੰਥੋ ਜੋ ਗੁਰੂ ਦਾ ਹੁਕਮ ਬਣਦਾ ਹੈ ਖੰਡੇ ਪੌਲ ਸਕਾ ਬਣ ਸਕਦਾ ਹੈ ਕਿ ਸਾਹਿਬਾਂ ਨੇ ਚਮਕੌਰ ਦੀ ਗੜੀ 'ਚ ਵੱਡੇ ਸਾਹਿਬਜ਼ਾਦੇ 40 ਗੁਰੂ ਸ਼ਹੀਦ ਕਰਾਏ, ਛੋਟੇ ਸਾਹਿਬਜ਼ਾਦੇ ਸਨੇਹਾ ਸਰਹੰਦ ਦੇ ਵਿੱਚ ਆਓ, ਉਹਨਾਂ ਦੀ ਜੋ ਕੁਰਬਾਨੀ ਹੈ ਉਹਨਾਂ ਦੇ ਦਾਸ ਕਵੀ ਚੱਲਦਾ ਹੈ ਕਿ ਸਰਹੰਦ ਅਸੀਂ ਜੋੜ ਮੇਲੇ ਦੇਖਣ ਜਾਂਦੇ ਹਾਂ, ਉੱਥੇ ਕੀ ਸਿੱਖਿਆ ਲੈਂਦੇ ਹਾਂ। ਆਓ ਕਵੀ ਦੀਆਂ ਲਾਈਨਾਂ, ਜੇ ਚੱਲੇ ਹੋ ਸਰਹੰਦ ਨੂੰ ਗੁਰੂ ਦੇ ਪਿਆਰਿਓ, ਜੇ ਚੱਲੇ ਹੋ ਸਰਹੰਦ ਨੂੰ ਗੁਰੂ ਦੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਜੇ ਚੱਲੇ ਹੋ ਸਰਹੰਦ ਨੂੰ ਗੁਰੂ ਦੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਜੇ ਚੱਲੇ ਹੋ ਸਰਹੰਦ ਨੂੰ ਗੁਰੂ ਦੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਜਦ ਹਵਾ ਚਲੇਗੀ ਠੰਡੀ ਮਨ ਨੂੰ ਚੰਬਦੀ, ਜਦ ਹਵਾ ਚਲੇਗੀ ਠੰਡੀ ਮਨ ਨੂੰ ਚੰਬਦੀ, ਜਦ ਯਾਦ ਕਰੋ ਦਾਦੀ ਮਾਂ ਹੈ ਕੰਬਦੀ। ਮਾਤਾ ਗੁਜਰ ਕੌਰ ਠੰਡੇ ਬੁਰੇ ਦੇ ਵਿੱਚ ਉਹਨਾਂ ਨੌ ਨਿਹਾਲਾਂ ਨੂੰ ਜਿਨ੍ਹਾਂ ਦੀ ਉਮਰ 7 ਤੇ 9 ਸਾਲ ਦੀਆਂ ਹਨ ਅੱਜ ਗੋਦੀ 'ਚ ਲੈ ਕੇ ਬੈਠੀ ਹੈ। ਜਦ ਹਵਾ ਚਲੇਗੀ ਠੰਡੀ ਮਨ ਨੂੰ ਚੰਬਦੀ, ਤਾਂ ਯਾਦ ਕਰੋ ਦਾਦੀ ਮਾਂ ਹੈ ਕੰਬਦੀ। ਗੋਦੀ ਵਿੱਚ ਬੈਠੇ ਲਾਲਾਂ ਨੂੰ ਨਿਹਾਰਿਓ, ਗੋਦੀ ਵਿੱਚ ਬੈਠੇ ਲਾਲਾਂ ਨੂੰ ਨਿਹਾਰਿਓ, ਜੇ ਚੱਲੇ ਹੋ ਸਰਹੰਦ ਨੂੰ ਗੁਰੂ ਦੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਉਹ ਸਰਹੰਦਾਂ ਉਹ ਨੀਹਾਂ ਜਿੱਥੇ ਮੇਰੇ ਲਾਲ ਖਲੋਤੇ ਸੀ, ਸਰਹੰਦ ਦੀਆਂ ਕੰਧਾਂ ਉਹ ਨੀਹਾਂ ਜਿੱਥੇ ਮੇਰੇ ਲਾਲ ਖਲੋਤੇ ਸੀ, ਦੁੱਖ ਵੱਡਾ ਮੇਰੇ ਲਾਲ ਛੋਟੇ ਸੀ, ਦੁੱਖ ਵੱਡਾ ਮੇਰੇ ਲਾਲ ਛੋਟੇ ਸੀ। 7 ਤੇ 9 ਸਾਲ ਦੀਆਂ ਉਮਰਾਂ ਜੋਰਾਵਰ ਤੇ ਫਤਿਹ ਸਿੰਘ, ਦੁੱਖ ਵੱਡਾ ਮੇਰੇ ਲਾਲ ਛੋਟੇ ਸੀ, ਦੁੱਖ ਸਹਿ ਲਿਓ ਸਿਦਕ ਨਾ ਹਾਰਿਓ, ਦੁੱਖ ਸਹਿ ਲਿਓ ਸਿਦਕ ਨਾ ਹਾਰਿਓ, ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਤੁਸੀਂ ਆਪਣੇ ਧੀਆਂ ਪੁੱਤ ਨਾਲ ਲਿਜਾਇਓ ਜੀ, ਕਿ ਜਿੱਥੇ ਸਾਹਿਬਾਂ ਨੇ ਛੋਟੇ ਵੱਡੇ ਸਾਹਿਬ ਕੁਰਬਾਨੀਆਂ ਕੀਤੀਆਂ ਸਰਵੰਸ ਵਾਰਿਆ, ਤੁਸੀਂ ਧੀਆਂ ਪੁੱਤ ਆਪਣੇ ਨਾਲ ਲਿਜਾਇਓ ਜੀ, ਜਿੱਥੇ ਡੁੱਲਿਆ ਮੇਰਾ ਖੂਨ ਉੱਥੇ ਵੀ ਜਾਇਓ। ਸਰਹੰਦ ਦੀਆਂ ਦੀਵਾਰਾਂ ਚਮਕੌਰ ਦੀ ਗੜੀ, ਜਿੱਥੇ ਡੁੱਲਿਆ ਮੇਰਾ ਖੂਨ ਉੱਥੇ ਵੀ ਜਾਇਓ ਜੀ। ਜੇ ਮੇਰੇ ਹੋ ਤਾਂ ਮੇਰਾ ਰੂਪ ਧਾਰਿਓ, ਜੇ ਮੇਰੇ ਹੋ
ਤਾਂ ਮੇਰਾ ਰੂਪ ਧਾਰਿਓ ਜੇ ਚੱਲੇ ਹੋ ਸਰਹੰਦ ਨੂੰ ਗੁਰੂ ਦੇ ਪਿਆਰਿਓ ਮੇਰੇ ਲਾਲਾਂ ਦੇ ਨਾਂ ਰਹਿ ਕੇ ਰਾਤ ਗੁਜ਼ਾਰਿਓ। ਕਲਗੀਰਪੁਰ ਦਾ ਰੂਪ ਹੈ ਖੰਡੇ ਪੌੜ ਛੱਕੇ, ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਆਊਂ ਕਰੂ ਨਿਵਾਸ। ਖੰਡੇ ਦੀ ਪੌੜ ਛੱਕੇ ਬਾਣੀ ਬਾਣੀ ਦੇ ਧਾਰਨੀ ਗੁਰਮੁਖ, ਗੁਰਮੁਖ ਪਿਆਰੇ ਉਹ ਹੈ ਜਿਹੜਾ ਗੁਰੂ ਦਾ ਹੁਕਮ ਮੰਨਦਾ ਹੈ। ਅਤੇ ਸਭ ਕਹਿੰਦੇ ਮੈਂ ਖੜਾ ਉਡੀਕਾਂ ਆਪਣੇ ਸਿੰਘ ਸਰਦਾਰਾਂ ਨੂੰ, ਮੈਂ ਖੜਾ ਉਡੀਕਾਂ ਆਪਣੇ ਸਿੰਘ ਸਰਦਾਰਾਂ ਨੂੰ, ਮੈਂ ਮਿਲਣਾ ਚਾਹੁੰਦਾ ਅਜੀਤ ਅਤੇ ਜੁਝਾਰਾਂ ਨੂੰ, ਮੈਂ ਮਿਲਣਾ ਚਾਹੁੰਦਾ ਅਜੀਤ ਅਤੇ ਜੁਝਾਰਾਂ ਨੂੰ। ਜੇ ਮੈਂ ਸਾਰਾ ਸਰਬੰਧ ਇਸ ਕੌਮ 'ਤੇ ਵਾਰਿਓ, ਮੈਂ ਸਾਰਾ ਸਰਬੰਧ ਇਸ ਕੌਮ 'ਤੇ ਵਾਰਿਓ ਜੇ ਚੱਲੇ ਹੋ ਸਰਹੰਦ ਨੂੰ ਗੁਰੂ ਦੇ ਪਿਆਰਿਓ ਮੇਰੇ ਲਾਲਾਂ ਦੇ ਨਾਂ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਂ ਰਹਿ ਕੇ ਰਾਤ ਗੁਜ਼ਾਰਿਓ। ਕਿ ਸਾਹਿਬ ਚਮਕੌਰ ਦੀ ਗੜੀ 'ਚ ਵੱਡੇ ਅਜੀਤ ਅਤੇ ਜੁਝਾਰ 'ਤੇ 40 ਗੁਰਸਿੱਖਾਂ ਨੂੰ ਛਾਤ 'ਤੇ ਜਾਮ ਦਿੱਤਾ ਅਤੇ ਸਾਹਿਬਾਂ ਨੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਸ਼ੁਕਰਾਨਾ ਕੀਤਾ ਹੈ ਉਸ ਅਕਾਲ ਪੁਰਖ ਦਾ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਤੁੱਦ ਬਿਨ ਰੋਗ ਰਜਾਈਆਂ ਦਾ ਔਡਰ ਨਾਗ ਨਿਵਾਸਾਂ ਦੇ ਦੇਣਾ, ਸੂਲ ਸੁਰਾਹੀ ਖੰਜਰ ਪਿਆਲਾ ਬਿੰਕ ਸਾਈਆਂ ਦੇ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ ਭਟਕੇੜਿਆਂ ਦਾ ਰਹਿਣਾ ਹੈ ਸਾਹਿਬ ਪਤਾ। ਉਹ ਕਲਗੀਧਰ ਪਾਤਸ਼ਾਹ ਸਰਵੰਸ ਦਾਨੇ, ਪੁੱਤਰਾਂ ਦੇ ਦਾਨੇ, ਮੇਹਰਾਂ ਦੇ ਸਾਈ, ਜਿਨ੍ਹਾਂ ਨੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੇਹਾਂ ਸਰੰਦ ਚਣਾ ਕੇ ਅੱਜ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਦਮਦਮੇ ਧਰਤੀ 'ਤੇ, ਉਸ ਥਾਂ 'ਤੇ ਜਿੱਥੇ ਤੁਸੀਂ ਸਾਹਿਬਾਂ ਨੇ ਦੀਵਾਨ ਸੱਜੇ ਸੀ। ਅਤੇ ਮਾਤਾ ਜੀ ਨੇ ਪੁੱਛਿਆ, ਪਾਤਸ਼ਾਹ ਸੰਗਤਾਂ ਹਰੀ ਜਸ ਹੋ ਰਿਹਾ ਹੈ, ਛੋਟੇ ਵੱਡੇ ਸਾਹਿਬਜ਼ਾਦੇ ਨਹੀਂ। ਅਤੇ ਸਾਹਿਬਾਂ ਨੇ ਸੰਗਤਾਂ ਵੱਲ ਇਸ਼ਾਰਾ ਕਰਕੇ ਕਿਹਾ ਸੀ, ਇਨ ਪੁੱਤਰਨ ਕਰ ਸੀਸ ਪਰ ਬਾਰ ਦੀ 104 ਚਾਰ ਮੋਜ ਤੱਕ ਕਿਹਾ ਪਿਆ ਜੀਵਤ ਕਈ ਹਜ਼ਾਰ ਕਿਹੜੇ। ਅੱਜ ਜਿਹੜੇ ਗੁਰੂ ਦਾ ਖਾਲਸਾ ਹੈ ਬਾਣੀ ਬਾਣੀ ਦਾ ਧਾਰਨੀ, ਅੱਜ ਗੁਰੂ ਪਿਆਰੋ ਸਾਨੂੰ ਗੁਰੂ ਨਾਲੋਂ ਤੋੜ ਰਹੇ ਹਨ। ਅਸੀਂ ਨਿਤ ਕਹਿੰਦੇ ਹਾਂ ਨਾ ਗੁਰਮੁਖ ਅਤੇ ਮਨਮੁਖ, ਗੁਰਮੁਖ ਤਾਂ ਉਹ ਹੈਗਾ ਜਿਹੜਾ ਗੁਰੂ ਦਾ ਹੁਕਮ ਮੰਨਦਾ, ਗੁਰੂ ਦਾ ਹੁਕਮ ਹੈ ਆਗਿਆ ਭਈ ਕਾਲ ਕੀ ਤਵੈ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਹਾਜ਼ਰ ਨਾਜ਼ਰ ਜੋਤ। ਸ਼ਬਦ ਉਤਾਰ ਪੜ੍ਹਦੇ ਹਾਂ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਔਰ ਪੰਥ ਕਿਹੜਾ ਜਿਹੜਾ ਗੁਰੂ ਦਾ ਹੁਕਮ ਮੰਨਦਾ, ਬਾਣੀ ਬਾਣੀ ਦਾ ਧਾਰਨੀ, ਗੁਰੂ ਦੇ ਹੁਕਮ ਚੱਲ ਕੇ ਨਾਮ ਜਪ ਕੇ ਖੰਡੇ ਦੀ ਪੌਲ ਛੱਕ ਕੇ ਜਨਮ ਸਫਲ ਕਰਦਾ। ਗੁਰ ਪਿਆਰੇ ਉਹ ਵਿਸਾਖੀ ਹੋ ਰਹੀ ਹੈ, ਅਸੀਂ ਜੋੜੇ ਮੇਲੇ ਮਨਾ ਰਹੇ ਹਾਂ, ਅੱਜ ਸੀਸ ਦੇ ਕੇ ਪੰਜਾਂ ਗੁਰਸਿੱਖਾਂ ਨੇ ਖੰਡੇ ਦੀ ਪੌਲ ਛੱਕੀ ਸੀ, ਸਾਹਿਬਾਂ ਨੇ ਸਰਵੰਸ ਵਾਰਿਆ ਸੀ, ਹੁਣ ਸੀਸ ਦੀ ਨਹੀਂ ਸਰਵੰਸ ਦੀ ਨਹੀਂ ਮਨ ਦੀ ਲੋੜ ਹੈ, ਮਨ ਵਿੱਚ ਸਤਿਗੁਰ ਕੇ ਪਾਸ ਅਤੇ ਸੇਵਕ ਕੇ ਕਾਰਜਰਾਸ, ਕਾਰਜਰਾਸ ਤਾਂ ਹੀ ਹੁਣੇ ਗੁਰੂ ਪਿਆਰਿਓ। ਨਾਮ 'ਤੇ ਬਹੁਤ ਮੁੱਢਲੀ ਬੜਮੁੱਲੀ ਦਾਤ ਹੈ, ਨਾਮ 'ਤੇ ਪੰਜਮ ਪਾਤਸ਼ਾਹ ਪ੍ਰਮਾਣ ਕਰਦੇ ਹਨ, ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁੱਖ ਦੇਵੇ ਕਾਟੇ ਜਮਕੀ ਫੰਦਾ। ਇਹ ਤਾਂ ਜਮਾਂ ਦੀ ਫਾਈ ਕੱਢ ਦਿੰਦਾ ਕਿ ਨਾਮ ਦੀ ਔਸ਼ਧੀ ਵਾਹਿਗੁਰੂ। ਕਿ ਸਾਹਿਬ ਕਹਿੰਦੇ ਜਿਸ ਵੇਲੇ ਸਾਨੂੰ ਗੁਰੂ ਪਿਆਰਿਓ ਕੋਈ ਦੁਨਿਆਵੀ ਦੁੱਖ ਹੋ ਜਾਂਦਾ ਨਾ, ਕਸ਼ਟ ਹੋ ਜਾਂਦਾ, ਅਸੀਂ ਦੁਨਿਆਵੀ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਸਾਹਿਬ ਮੈਨੂੰ ਤਕਲੀਫ ਹੈ, ਮੈਨੂੰ ਦੁੱਖ ਹੈ, ਉਹ ਦੁਨਿਆਵੀ ਸਾਨੂੰ ਦਵਾਈ ਦੇਣ ਦਾ, ਜਦ ਅਸੀਂ ਦਵਾਈ ਲੈਂਦੇ ਹਾਂ ਕੁਝ ਦੁਨਿਆਵੀ ਠੀਕ ਹੋ ਜਾਂਦਾ। ਅਤੇ ਗੁਰਮੁਖ ਪਿਆਰੋ ਇਹ ਸਾਨੂੰ ਜਿਹੜੇ ਦੁੱਖ ਲੱਗੇ ਨਾ, ਸੰਸਾਰ ਰੋਗੀ ਨਾਮ ਦਾਰੂ ਹਰ ਬਿਸਰਤ ਸਦਾ ਖੁਆਰੀ ਤਾਂ ਕੋ ਧੋਖਾ ਕਹਾਂ ਬਿਆਪੇ ਜਾ ਕੇ ਉੱਟ ਤੁਹਾਰੀ। ਅਤੇ ਮੇਰੇ ਪੰਜੇ ਪਾਤਸ਼ਾਹ ਫਰਮਾਨ ਕਰ ਦੇਣ ਕਿ ਮੇਰਾ ਵੀ ਉਹ ਵੈਦ ਡਾਕਟਰ ਹਕੀਮ ਉਹ ਅਕਾਲ ਪੁਰਖ ਵਾਹਿਗੁਰੂ ਹੈ, ਉਸਨੇ ਮੈਨੂੰ ਔਸ਼ਧੀ ਦਿੱਤੀ, ਹਰ ਹਰ ਨਾਮ ਔਖਦ ਮੁੱਖ ਦੇਵੇ ਕਾਟੇ ਜਮਕੀ ਫੰਦਾ। ਉਸਨੇ ਨਾਮ ਦੀ ਔਸ਼ਧੀ ਦਿੱਤੀ ਕਿ ਗੁਰਮੁਖਾ ਨਾਮ ਜਪਿਆ ਕਰ, ਵਾਹਿਗੁਰੂ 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 ਵਾਹਿਗੁਰੂ। ਜਦ ਮੈਂ ਨਾਮ ਦੀ ਔਸ਼ਧੀ ਲਈ ਮੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਗਈ, ਦੁੱਖ ਨਾਟੇ ਆਏ ਸਮਾਜ, ਦੁੱਖ ਚਲੇ ਗਏ ਸੁੱਖਾਂ ਦਾ ਪ੍ਰਤਾਪ ਹੋ ਗਿਆ। ਫਿਰ ਸਾਹਿਬ ਕਹਿੰਦੇ ਇੱਥੇ ਤਾਂ ਹੀ ਕਿ ਜੋ ਜਮਾਂ ਦਾ ਡਰ ਸੀ ਮਰਨ ਦਾ ਪੈ ਸੀ ਉਹ ਜਮਾਂ ਦੀ ਫਾਈ ਕੱਟੀ ਗਈ, ਕਿ ਜਮਾਂ ਦੀ ਫਾਈ ਤੇ ਉਸ ਨੂੰ ਹੁੰਦੀ ਹੈ। ਕਬੀਰ ਜੀ ਕਹਿੰਦੇ ਹਨ ਸਿਮਰਨ ਭਜਨ ਦਇਆ ਨਹੀਂ ਕੀਨੀ ਤੌਮਕ ਚੋਟਾਂ ਖਾਏਗਾ ਧਰਮ ਰਾਜ ਜਬ ਲੇਖਾ ਮੰਗੇ ਕਿਆ ਮੁੱਖ ਲੈ ਕੇ ਜਾਏਗਾ। ਜਿਹਨੇ ਇਨਸਾਨੀ ਜਾਮੇ 'ਚ ਸਿਮਰਨ ਭਜਨ ਬੰਦਗੀ ਦਇਆ
खिमा नहीं ना की गुरु प्यारे उसनों लेखा देना पैंदा कि हर इंसान को 24,000 स्वास बख्शे न काल पुरख वाहिगुरु ने नाम ले प्राणी आयो लाहल नाम ले नाम जप के ही हर को नाम सदा सुखदाई कि हरी का नाम सदा सुख देने वाला है नित असीं पढ़ते हाँ अमृत नाम निधान है मिल पीबो पाई जिस सिमर सो पाई है सब तिखा मुटाई अमृत रूपी नाम ते सुखां दी खान है नाम जपण दे नाल चिंता मिट जांदियां लालसा मिट जांदियां मौत दा पै मिट जांदा ते साहिब कहिंदे जन्म जन्म के दुख निवारे सोका मन सिधारे इस देही नूं इस आत्मा नूं कि रब तो भुले सी ना ते दुख लगे सी ते जद नाम जपिया गुरु दी शरण चाके गुरु दा ओट आसरा तकिया ते ए मन नूं जन्मा जन्मा दे दुख निवारे चले गए दुख चले दुख नाटे सुख आए ते ए मन जिहड़ा बुझिया सी जिहनूं मौत दा डर सी मौत दा पै सी अज खुशियां खिड़े हो गईआं अज सिधारिया खुशी हो गई कि इस दर तो एक नहीं लखा ही दाता मिलदियां हन लख खुशियां पातशाहियां जे सतगुर नदर करे इस दर तो एक नहीं लखा ही दर ते इस दर ते खुशियां मिलदियां हन कि ए दर सब दा भला मंगदा है सवेरे शाम अरदास भी करते हाँ नानक नाम चढ़दी कला तेरे पाणे सरबत दा भला इत्थे सब दा भला हुंदा कोई अमीर आवे गरीब आवे राजा आवे रंक आवे ऊंचा आवे नीचा आवे किसी ना बितकरा नहीं ये ते सब दियां झोलियां भर दिंदा है रंगदा जो मांगे ठाकर अपने ते सोई सोई देवे नानक दास मुक्ते जो बोले इहां उहां सच होवे इत्थे दाता मिलदी हन ते सब कहंदे प्राप्त कितों है दर्शन पेटत होत निहाला मैं दर्शन कीते गुरु नूं प्राप्त कीता मैं निहाल हो गया खुश हो गया है कि मैं नाम जपिया हर हर नाम औखद मुख देवे काटे जमकी फंदा उस वैद काल पर तो साहब कहते है कि समर्थ पुरख पूर्ण भी दाते बिल पावर है समर्था है उहदे च करण कारण समर्थ है तो असीं पढ़ते हाँ ना इक्को सिमरिए नानका जो जलथ रहे सुमाए दूजा काहे सिमरिए जमे ते मर जाए वह काल पुरख है गुरु पी खालसा जी ये साड़ी आत्मा उस काल पुरख दी इस्त्री रूपी नर है होर सारी नर सवाई अकाल पुरख इक्को ही है विदाता है उल्लेख लिखण वाला है करने हारा है तो बख्शण हारा भी है दयालु है कृपालू है तो साहिब कहिंदे आखिरी बंदा अपना दास हर आप वारिया भाई साहब जी कथा करते सी कि हर युग दे विच अपने भगतां दी रखदा हर युग युग भगत उपाया पैज रखदा आया राम राजे हर युग दे विच कि उहदी वडियाई है हर जन राखे गुर गोविंद कंठ लाए अब गुण सा मेटे दयाल पुरख बख्शन ये वडियाई है उसकी कि अपने सेवक भगत जन दी पैज अकाल पुरख वाहिगुरु रखदा है कि जन है किसका अकाल पुरख का तो साहब कहते अपना दास हर आप नानक नाम धारा अपने सेवक दी भगत दी पैज रखता है कि वह सेवक किसका है उसका आधार की है अकाल पुरख का है उसते ओठ रखता है हर जन राखे गुर गोविंद कंठ लाए अवगुण सा मेटे दयाल पुरख बख्शन योदियां भुलां जो करता है बख्श दिंदा पर गुरमुखो इहदे सरीक नहीं इहदे शरण च पिया शरण पड़े पर अंतर जामे नानक ओट पकड़ी प्रसाम जो भी इंसान सेवक भगत जन अपने अंदरों पंज दुख काम क्रोध लोभ मोह हंकार नूं त्याग के गुरु की शरण च आंदा है नाम जपदा है गुरु की संगत करता है मेरे पातशाह उसते बख्शिशा कर देंदे हन इत्थों एक ने लखा ही दाता मिलदियां हन लख खुशियां पातशाहियां जे सतगुर नदर करे पातशाह टुट जाण ते लखा ही खुशियां इस दर तों मिलदियां हन गुरु प्यारियो साडे कौम विच अगे ही बहुत संताप फंडांदिया है कुछ अकौती गुरु ते किंतु परंतु करदे हन गुरु की संगत ते करदे हन सरोवरां ते करदे गुरु प्यारियो रामदास सरोवर नाते सब उतरे पाप कुमाते नाम रूपी इनान ते बहुत बड़ा है पर दुनियावी शरीर का इनान भी देख है देह रोगता प्राप्त होंदी है गुरु प्यारियो ये भी जो है उन्हां तों बचना गुरु का लड़ पड़ना है पूर्ण गुरु
गुरु ग्रंथ साहब है ते नाम जप के ही संत बनते हैं। संत ते सिपाही साहिबा ने अठ पातशाहियां संत दो सिपाही तन हरगुंद पातशाह और कलगीधर पातशाह शस्त्रधारी होके गुरु मुखिया रहो आओ द टाकरा करना है। ते गुरु प्यारो अज जो साडे कौम दे विच कुछ सिख्याते बंदे कहिंदे हन गुरु प्यारो असीं बाने करने असीं ते खुद गुरसिख होना है। सब कहिंदे ना सतगुर का जो सिख गावे पलके उठ हर नाम जपावे। संतां ते कहिंदे ते संत गुरु प्यारो नाम जप के बनदे है। संत ते रब दा भेद कोई नहीं, वो एक हो जांदे ना।